अस्सलाम वालेकुम। पंजाबी लिसानियात, डॉक्टर शिबाज मलिक। CSS 2019, 2020, 2022, 3 साल पंजाबी लिसानियात उत्ते क्वेश्चन आया है। 19 ते 20 विच शॉर्ट क्वेश्चन सी, सिर्फ 8 नंबर का नोट लिखना सी, ते 2022 विच जड़ा क्वेश्चन सी वो समझ लो आउट ऑफ दी सिलेबस सी, क्योंकि उहदे विच पंजाबी लिसानियात नहीं पूछी गई सी बल्कि जर्नल लिंग्विस्टिक्स, अमूमी लिसानियात। कि लिसानियात तो की मुराद है, लिसानियात दियां मुख्तलिफ शाखां बयान करो। ए मैं नवा टॉपिक लिखिया है और नवा लैक्चर यूट्यूब ते दिता है, ताकि अगर पंजाबी लिसानियात उत्ते आइंदा क्वेश्चन आए ते तुसी उन्नू ਇਹਦੇ ਮੁਤਾਬਿਕ ਅਟੈਂਪਟ ਕਰ ਸਕੋ। ਪੰਜਾਬੀ ਲਿਸਾਨੀਆਤ ਡਾਕਟਰ ਸ਼ਿਬਾਜ਼ ਮਲਿਕ ਦੀ ਕਿਤਾਬ ਹੈ। ਡਾਕਟਰ ਸ਼ਿਬਾਜ਼ ਮਲਿਕ ਪੰਜਾਬੀ ਜ਼ਬਾਨ ਤੇ ਅਦਬ ਦੇ ਉਸਤਾਦ, ਮੁਹੱਕਿਕ, ਨਕਾਦ, ਸੋਧਣਹਾਰ ਯਾਨੀ ਤਦਵੀਨਕਾਰ, ਸ਼ਾਇਰ, ਮੁਦੀਰ, ਸਫ਼ਰਨਾਮਾ ਨਿਗਾਰ ਤੇ ਅਦੀਬ ਨੇ। ਉਹ 3 ਅਪ੍ਰੈਲ 1937 ਨੂੰ ਲਾਹੌਰ ਵਿੱਚ ਮਲਕ ਦੀਨ ਮੁਹੰਮਦ ਦੇ ਘਰ ਪੈਦਾ ਹੋਏ। ਉਹਨਾਂ ਓਰੀਐਂਟਲ ਕਾਲਜ, ਪੰਜਾਬ ਯੂਨੀਵਰਸਿਟੀ ਲਾਹੌਰ ਤੋਂ MA ਤੇ PhD ਮੁਕੰਮਲ ਕੀਤੀ। ਉਹ ਓਰੀਐਂਟਲ ਕਾਲਜ ਸ਼ੋਭਾ ਪੰਜਾਬੀ ਦੇ ਪਹਿਲੇ ਬਾਕਾਇਦਾ ਉਸਤਾਦ, ਪ੍ਰੋਫੈਸਰ ਤੇ ਚੇਅਰਪਰਸਨ ਰਹੇ। ਉਹਨਾਂ ਪੰਜਾਬੀ ਤਹਿਕੀਕੀ ਮੁਜੱਲਾ ਖੋਜ ਜਾਰੀ ਕੀਤਾ ਤੇ ਕਈ ਸਾਲ ਤੱਕ ਉਹਦੇ ਮੁਦੀਰ ਰਹੇ। ਓਬਜੈਕਟਿਵ ਵਾਸਤੇ ਇਹ ਰਸਾਲੇ ਦਾ ਨਾਮ ਯਾਦ ਰੱਖਣਾ। ਅੱਜ ਕੱਲ੍ਹ ਪੰਜਾਬ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਅਮਰੀਤਸ ਨੇ, ਇਹ ਕੋਈ ਸਪੈਸ਼ਲ ਇਜਾਜ਼ੀ ਰੈਂਕ ਹੁੰਦਾ ਹੈ, ਤੇ ਪੰਜਾਬੀ ਜ਼ਬਾਨੋ ਅਦਬ ਲਈ ਕੰਮ ਕਰ ਰਹੇ ਨੇ। ਡਾਕਟਰ ਸ਼ਿਬਾਜ਼ ਮਲਿਕ ਦੀਆਂ 3 ਦਰਜਨ ਤੋਂ ਵੱਧ ਕਿਤਾਬਾਂ ਨੇ, ਜਿਨ੍ਹਾਂ ਵਿੱਚੋਂ ਕੁਝ ਅਹਿਮ ਨਾਂ ਇਹ ਦਿੱਤੇ ਨੇ ਔਰ ਇਹਨਾਂ ਨੂੰ ਜ਼ਿਹਨ ਨਸ਼ੀਨ ਰੱਖਣਾ ਓਬਜੈਕਟਿਵ ਵਿੱਚ ਪੁੱਛੇ ਜਾ ਸਕਦੇ ਨੇ। ਪੱਕੀ ਰੋਟੀ ਤੁਹਾਡੇ ਸਿਲੇਬਸ ਵਿੱਚ ਵੀ ਸ਼ਾਮਿਲ ਹੈ, PMS ਦੇ ਸਿਲੇਬਸ ਵਿੱਚ ਸ਼ਾਮਿਲ ਹੈ। ਜੰਗਨਾਮਾ ਮੁਕਬਲ ਤੇ ਪੰਜਾਬੀ ਮਰਸੀਆ, ਪੰਜਾਬੀ ਲਿਸਾਨੀਆਤ ਤੁਹਾਡੇ CSS ਦੇ ਸਿਲੇਬਸ ਵਿੱਚ ਸ਼ਾਮਿਲ, ਸਾਡੇ ਅਖਾਣ ਇਹ ਵੀ PMS ਵਿੱਚ ਸ਼ਾਮਿਲ ਹੈ, ਨਤਾਰੇ, ਆਜ਼ਾਦੀ ਦੇ ਮੁਜਾਹਿਦ ਲਿਖਾਰੀ, ਜੰਗਨਾਮਾ ਪੀਰ ਮੁਹੰਮਦ ਕਾਸਬੀ, ਮੌਲਵੀ ਅਹਿਮਦ ਯਾਰ ਮਰਾਲਵੀ, ਫਿਕਰ ਤੇ ਫਨ, ਇਹਨਾਂ ਦਾ PhD ਦਾ ਟੌਪਿਕ ਸੀ ਜਿਹਨੂੰ ਕਿਤਾਬੀ ਸੂਰਤ ਵਿੱਚ ਸ਼ਾਇਆ ਕਰ ਦਿੱਤਾ ਗਿਆ। ਦਵੇੜ ਤਨਕੀਦੀ ਮਜ਼ਮੂਨ ਨੇ, ਸੱਸੀ ਪੁੰਨੂ, ਹਾਫਿਜ਼ ਬਰਖੁਰਦਾਰ, ਪੰਜਾਬੀ ਕਿਤਾਬੀਆਤ, ਇਹਨਾਂ ਦਾ ਬੜਾ ਵੱਡਾ ਕਾਰਨਾਮਾ ਹੈ, ਜਿਲਦ ਅੱਵਲ ਤੇ ਦੋਮ ਵਿੱਚ ਤਕਰੀਬਨ ਕੋਈ 30-35 ਹਜ਼ਾਰ ਪੰਜਾਬੀ ਕਿਤਾਬਾਂ ਦੀ ਜਾਣਕਾਰੀ ਦਿੱਤੀ ਗਈ ਹੈ, ਜਿਹੜੀਆਂ ਸ਼ਾਹਮੁਖੀ ਰਸਮੁਲ ਖੱਤ ਵਿੱਚ ਛਾਇਆ ਹੋਈਆਂ, ਯਾਨੀ ਸਿਰਫ ਸਾਡੇ ਪਾਕਿਸਤਾਨੀ ਪੰਜਾਬ ਦੀਆਂ ਕੋਈ 30 ਹਜ਼ਾਰ ਦੇ ਲਗਭਗ ਕਿਤਾਬਾਂ ਦੀ ਫਹਿਰਿਸਤ। ਵਿਚਾਰ, ਮੇਰੀਆਂ ਭਾਰਤ ਫੇਰੀਆਂ ਤੇ ਰੰਗ ਰੂਪ ਵਗੈਰਾ ਕਾਬਲੇ ਜ਼ਿਕਰ। ਕਿਤਾਬਾਂ ਦੇ ਨਾਂ ਨਹੀਂ ਲਿਖੇ ਜਾਣਗੇ, ਇੰਟਰੋਡਕਸ਼ਨ ਵਿੱਚ ਸਿਰਫ ਫਸਟ ਪੈਰਾਗ੍ਰਾਫ ਆਏਗਾ। ਦੂਸਰੀ ਹੈਡਿੰਗ ਹੋਏਗੀ ਪੰਜਾਬੀ ਲਿਸਾਨੀਆਤ ਦਾ ਤਨਕੀਦੀ ਵੇਰਵਾ, ਕਿਉਂਕਿ ਬੁਨਿਆਦੀ ਤੌਰ ਤੇ ਇਸ ਪੂਰੀ ਬੁੱਕ ਦਾ ਅਨੈਲਿਸਿਸ ਪੁੱਛਿਆ ਜਾ ਰਿਹਾ। ਮੈਂ ਇਹਦੇ ਅਲੱਗ ਤੋਂ ਕੋਈ 5-6 ਕੁਐਸਚਨ ਤਿਆਰ ਕੀਤੇ ਸੀ, ਲੇਕਿਨ ਐਗਜ਼ਾਮਿਨਰ ਨੇ ਪੇਪਰ ਵਿੱਚ ਉਹਦੇ ਮੁਤਾਬਿਕ ਕੁਐਸਚਨ ਨਹੀਂ ਪੁੱਛੇ, ਬਲਕਿ ਜਰਨਲ ਪੰਜਾਬੀ ਲਿਸਾਨੀਆਤ ਦਾ ਇਸ ਬੁੱਕ ਦਾ, ਇਸ ਕਿਤਾਬ ਦਾ ਅਨੈਲਿਸਿਸ ਪੁੱਛਿਆ ਹੈ। ਪੰਜਾਬੀ ਲਿਸਾਨੀਆਤ ਡਾਕਟਰ ਸ਼ਿਬਾਜ਼ ਮਲਿਕ ਦੀ ਸ਼ਾਹਮੁਖੀ ਵਿੱਚ ਲਿਖੀ ਕਿਤਾਬ ਹੈ ਔਰ ਇਹ ਲਿਸਾਨੀਆਤ ਦੀ ਲਿੰਗੁਇਸਟਿਕਸ ਦੀ ਕਿਤਾਬ ਹੈ। 3 ਵਾਰੀ ਛਪ ਚੁੱਕੀ, 1977 ਵਿੱਚ ਪਹਿਲੀ ਵਾਰੀ, 1989 ਦੂਜੀ ਵਾਰੀ ਤੇ 1996 ਵਿੱਚ ਤੀਸਰੀ ਵਾਰੀ। ਕਿਤਾਬ ਦਾ ਦਿਬਾਚਾ ਡਾਕਟਰ ਵਹੀਦ ਕੁਰੈਸ਼ੀ ਨੇ ਲਿਖਿਆ ਹੈ। ਕਿਤਾਬ ਦੇ ਟੋਟਲ 4 ਬਾਬ ਨੇ। ਪਹਿਲਾ ਲਿਸਾਨੀਆਤ ਦੀ ਜਾਣ ਪਛਾਣ, ਦੂਸਰਾ ਪੰਜਾਬੀ ਸੋਤੀਆਤ ਫੋਨੈਟਿਕਸ,
तीसरा पंजाबी जबान दे इलाकाई रूप यानी लहजे, चौथा बाब पंजाबी जबान का अदबी रूप। अगे फिर इन्हों का अलग अलग अनैलिसिस या तजिया दिता गया। पहला बाब लिसानियात की जानकारी, ये टोटल तीन हिस्से ने और पहले हिस्से भी अगो मजीद मैं लिसानियात की है इनू सत सब हैडिंग्स दे विच डिस्कस किया है। लिसानियात की डेफिनेशन, लिसान अरबी जबान का लफ्ज है जिहदा मतलब जबान या जीभ, साढ़े मूँह के अंदर गोश्त का लोथड़ा जिहड़ा बोलण विच मदद देता है, खाण पीण विच जायके टेस्ट विच मदद देता है, उन्हों जीभ टंग उर्दू च जबान कहने हैं। अरबी विच लिसान कहने हैं ते उदे तो ही लिसानियात बने हैं। अंग्रेजी विच इहदे वास्ते लिंग्विस्टिक्स, गुरमुखी विच इहदे वास्ते भाषा विज्ञान, क्योंकि गुरमुखी पंजाबी है लेकिन उहदे उत्ते हिंदी ते संस्कृत दे असरात ज़्यादा ने, यानी गुरमुखी सिखा ने इंडियन पंजाब विच सारी टर्मिनोलॉजी हिंदी ते संस्कृत तो अखज कीती। उर्दू पंजाबी विच असी इहदे वास्ते लिसानियात लफ्ज़ यूज करदे। मौजूदा दौर विच लिसानियात बकायदा साइंसी इलम बन चुकिया है। जबान ते जबान दी साख्त दा ग्रामर, नहव ते सोतियात समेत साइंसी मुतालिया करना लिसानियात कहलांदा है। ऑक्सफोर्ड डिक्शनरी दी डेफिनेशन, द साइंटिफिक स्टडी ऑफ लैंग्वेज एंड इट्स स्ट्रक्चर इंक्लूडिंग द स्टडी ऑफ ग्रामर सिंटैक्स एंड फोनेटिक्स। डॉक्टर शबाज मलक एम ए के हॉलीडे के हवाले नाल लिसानियात की तारीफ लिखते ने कि जबान एक मुनज़म रोला, रोला कहते ने शोर, आवाज़ों का शोर, जबान एक मुनज़म रोला है जबकि लिसानियात ते सोतियात वो निज़ाम ने जिन्हों का मकसद जबान का मुतालिया करना होंदा है। बोलण ते सुनण का अमल, जबान बोलण ते सुनण दे अमल तो वजूद विच आंदी है, यानी बोलना ते सुनना दो वड्डे अमल ने। पहले विच असी अपने मफहूम सबस्टेंस नू जाहिर करने आ ते दूजे विच उस मफहूम नू सुन के समझने आ। बोलण सुनण तो इलावा भी इबलाग दे कई तरीके ने जिन्हां विच हथ, सिर या अख दे इशारे शामिल ने जिहड़े जाहिरे लिखण विच नहीं आते, पर उन्हां उत्ते गौर नहीं कीता जांदा क्योंकि लिंग्विस्टिक्स दे विच सिर्फ आवाज़ां उत्ते आवाज़ां नूं स्टडी कीता जांदा है। हथ दा इशारा, चेहरे दा इशारा, चेहरे दे तासुरात या वैसे सिर हिला के कोई तासर जाहिर करना वह लिसानियात या लिंग्विस्टिक्स का हिस्सा नहीं, क्यों जे लिसानियात विच सिर्फ आवाज़ां बारे ही बहस की जाती है। जबान ते समाजी रिश्ते, जबान ते समाज का आपस में गहरा रिश्ता है। जबान किसी एक बंदे की इजाद नहीं, यह उदों वजूद विच आई जदों इंसानों ने कट्ठे रल के रहना शुरू किया। एक इंसान ने अपनी गल दूसरे इंसान तक पहुँचाण लई इशारे, जिसम के किसी हिस्से की हरकत या मूँह की किसी आवाज़ को कम लिया, तो यो तरीका इंसानी तरक्की के नाल बढ़ता होया बाकायदा जबान का रूप धार गया। जबान अचानक रातों रात नहीं बनती, इहदे लई लंबे अरसे की जरूरत होंदी। लिसानी तब्दीलियां, जबान विच तब्दीली ते इरतका दा अमल जारी रहिंदा है जिहड़ा कदी रुकदा नहीं। एक जगह रहण ते इक्को जबान बोलण वाले लोकां विच इक्को जबान दे वक्खो वक्ख लहजे बन जांदे ने। किवें बणदे ने? जिहदी वजह समाजी, मौसमी, जोग्राफियाई तब्दीलियां ते रिश्तियां दी दूरी होंदी है। एक जगह रहण वाला इक्को जगह मिलता जुलता है, जबकि इलाकाई दूरी सोती निज़ाम यानी फोनैटिक्स नू अलग अलग कर देती है।
ਮਿਸਾਲ ਦੇ ਤੌਰ ਤੇ ਪੰਜਾਬੀ ਜ਼ਬਾਨ ਦੇ ਇਲਾਕਾਈ ਲਹਿਜੇ ਜਿਹੜੇ ਇੱਕ ਜ਼ਬਾਨ ਪੰਜਾਬੀ ਹੁੰਦਿਆਂ ਵੀ ਮਾਲਵੀ, ਦੁਆਬੀ, ਬੁਟਿਆਣੀ, ਪਵਾਦੀ, ਡੋਗਰੀ, ਗੋਜਰੀ, ਰਾਠੀ, ਮਾਝੀ, ਲਹਿੰਦੀ, ਪੋਠੋਹਾਰੀ, ਹਿੰਦਕੋ, ਜਾਂਗਲੀ ਤੇ ਸਰਾਇਕੀ ਦੇ ਨਾਂ ਨਾਲ ਜਾਣੇ ਜਾਂਦੇ ਨੇ। ਇਹ ਕੋਈ 10-11 ਨੇ, ਲੇਕਿਨ ਇਸ ਤੋਂ ਇਲਾਵਾ ਇਹਨਾਂ ਦੇ ਵੀ ਅੱਗੋਂ ਮਜ਼ੀਦ ਜ਼ੈਲੀ ਲਹਿਜੇ ਨੇ। ਇਸ ਤਰ੍ਹਾਂ ਕੁੱਲ ਕੋਈ 3 ਦਰਜਨ ਦੇ ਕਰੀਬ ਪੰਜਾਬੀ ਲਹਿਜੇ ਮੌਜੂਦ ਨੇ। ਮਾਹਿਰੀਨ ਲਿਸਾਨੀਆਤ ਮੁਤਾਬਿਕ ਲਹਿਜੇ ਤੋਂ ਜ਼ਬਾਨ ਬਣਨ ਦਾ ਅਮਲ ਇਸ ਤਰ੍ਹਾਂ ਹੁੰਦਾ ਹੈ ਕਿ ਸਿਆਸੀ, ਮੁਆਸ਼ੀ ਤੇ ਮੁਆਸ਼ਰਤੀ ਹਾਲਾਤ ਦੀ ਵਜ੍ਹਾ ਤੋਂ ਵੱਖੋ ਵੱਖ ਲਹਿਜਿਆਂ ਵਿੱਚੋਂ ਕਿਸੇ ਇੱਕ ਨੂੰ ਜ਼ਿਆਦਾ ਵਧਣ ਫੁੱਲਣ ਦਾ ਮੌਕਾ ਮਿਲ ਜਾਂਦਾ ਹੈ ਤੇ ਉਹ ਦੂਜਿਆਂ ਲਹਿਜਿਆਂ ਤੋਂ ਜ਼ਿਆਦਾ ਅੱਗੇ ਵੱਧਦਾ ਤਰੱਕੀ ਯਾਫਤਾ ਜ਼ਬਾਨ ਦੀ ਜਗ੍ਹਾ ਲੈ ਲੈਂਦਾ ਹੈ। ਉਹਦੇ ਬੋਲਣ ਤੇ ਲਿਖਣ ਵਾਲਿਆਂ ਦੀ ਗਿਣਤੀ ਵਿੱਚ ਇਜ਼ਾਫਾ ਹੁੰਦਾ ਜਾਂਦਾ ਹੈ। ਉਹਦੀ ਲਫ਼ਜ਼ਾਲੀ ਵੋਕੈਬਲਰੀ ਵਧਣ ਤੇ ਬੋਲਣ ਵਾਲਿਆਂ ਦੇ ਇਜ਼ਾਫੇ ਨਾਲ ਉਹਦਾ ਘੇਰਾ ਵਸੀਹ ਹੁੰਦਾ ਜਾਂਦਾ ਹੈ। ਮਿਸਾਲ ਦੇ ਤੌਰ ਤੇ ਅੰਗਰੇਜ਼ੀ ਜ਼ਬਾਨ ਵੇਖ ਲਵੋ ਕਿ ਅੰਗਰੇਜ਼ੀ ਆਪਣੇ ਬੋਲਣ ਵਾਲਿਆਂ ਦੀ ਸਿਆਸੀ, ਸਮਾਜੀ ਤੇ ਸਕਾਫਤੀ ਤਰੱਕੀ ਦੇ ਨਾਲ ਇੰਗਲੈਂਡ ਵਿੱਚੋਂ ਨਿਕਲ ਕੇ ਸਾਰੀ ਦੁਨੀਆ ਵਿੱਚ ਫੈਲ ਗਈ, ਜਿਹਨੂੰ ਬੋਲਣ ਤੇ ਸਮਝਣ ਵਾਲੇ ਲੋਕ ਹਰ ਥਾਂ ਮੌਜੂਦ ਨੇ, ਯਾਨੀ ਇੰਟਰਨੈਸ਼ਨਲ ਲੈਂਗੁਏਜ। ਲਿਸਾਨੀਆਤ ਦੀ ਅਹਿਮੀਅਤ ਤੇ ਘੇਰਾ। ਇਲਮ ਲਿਸਾਨੀਆਤ ਦੇ ਜ਼ਰੀਏ ਜ਼ਬਾਨ ਵਿੱਚ ਹੋਣ ਵਾਲੀਆਂ ਲਿਸਾਨੀ ਤਬਦੀਲੀਆਂ ਦਾ ਮੁਤਾਲਿਆ ਕਰਕੇ ਮੁਖਤਲਿਫ ਅਦਵਾਰ ਦੇ ਫਰਕ ਨੂੰ ਵਾਜ਼ਿਆ ਕੀਤਾ ਜਾਂਦਾ ਹੈ ਕਿ ਜ਼ਬਾਨ ਦੀ ਬੁਨਿਆਦ, ਅਸਲ ਜੜ ਯਾਨੀ ਓਰੀਜਨ, ਮਿਜ਼ਾਜ ਤੇ ਬਤਦਰੀਜ ਤਰੱਕੀ ਦਾ ਸੁਰਾਗ ਲਾਇਆ ਜਾਂਦਾ ਹੈ। ਯਾਨੀ ਲਿਸਾਨੀਆਤ ਦੇ ਇਲਮ ਦੀ ਅਹਿਮੀਅਤ ਹੈ ਕਿ ਇਹ ਸਾਰੀਆਂ ਚੀਜ਼ਾਂ ਵੀ ਸਟੱਡੀ ਕੀਤੀਆਂ ਜਾਂਦੀਆਂ ਨੇ। ਇਸ ਇਲਮ ਨਾਲ ਹੀ ਜ਼ਬਾਨਾਂ ਬੋਲਣ ਵਾਲੇ ਲੋਕਾਂ, ਗਰੋਹਾਂ ਤੇ ਕੌਮਾਂ ਦੇ ਤੌਰ ਤਰੀਕੇ, ਰਸਮੋ ਰਿਵਾਜ ਤੇ ਕਦੀਮ ਰਹਿਤਲ ਬਾਰੇ, ਰਹਿਣ ਸਹਿਣ ਬਾਰੇ ਪਤਾ ਲਾਇਆ ਜਾਂਦਾ ਹੈ। ਲਿਸਾਨੀਆਤ ਤੇ ਗ੍ਰਾਮਰ। ਲਿਸਾਨੀਆਤ ਦੀ ਇੱਕ ਸ਼ਾਖ ਗ੍ਰਾਮਰ ਹੈ, ਕਿਸੇ ਖਾਸ ਜ਼ਬਾਨ ਦੀ ਜ਼ਾਹਿਰੀ ਸ਼ਕਲੋ ਸੂਰਤ ਨੂੰ ਮੱਦੇਨਜ਼ਰ ਰੱਖ ਕੇ ਉਹਦੇ ਗਲਤ ਦਰੁਸਤ ਦਾ ਜਾਇਜ਼ਾ ਲੈਣ ਲਈ ਕੁਝ ਕਾਇਦੇ, ਕਾਨੂੰਨ ਤੇ ਜ਼ਾਬਤੇ ਬਣਾ ਲੈਣਾ ਗ੍ਰਾਮਰ ਕਹਿਲਾਉਂਦਾ ਹੈ। ਗ੍ਰਾਮਰ ਦੀ ਮਦਦ ਨਾਲ ਜ਼ਬਾਨਾਂ ਦੇ ਆਲਮੀ ਸਤ੍ਹਾ ਦੇ ਅਸੂਲਾਂ ਤੇ ਕਾਇਦਿਆਂ ਨਾਲ ਤਕਾਬਲ ਕਰਕੇ ਕਿਸੇ ਵੀ ਜ਼ਬਾਨ ਦੀ ਅਹਿਮੀਅਤ ਤੇ ਮੁਕਾਮੋ ਮਰਤਬਾ ਮਿੱਥਿਆ ਜਾਂਦਾ ਹੈ। ਤੁਸੀਂ ਵੇਖ ਲਵੋ ਕਿ ਅੰਗਰੇਜ਼ੀ ਜ਼ਬਾਨ ਹੈ, ਉਹਦੀ ਇੱਕ ਗ੍ਰਾਮਰ ਹੈ। ਪੂਰੇ ਵਰਲਡ ਵਿੱਚ ਜਿੱਥੇ ਵੀ ਅੰਗਰੇਜ਼ੀ ਲਿਖੀ ਜਾਂਦੀ ਹੈ, ਉਸੇ ਹੀ ਗ੍ਰਾਮਰ ਨੂੰ ਫੋਲੋ ਕੀਤਾ ਜਾਂਦਾ ਹੈ। ਪਹਿਲੇ ਬਾਬ ਦਾ ਦੂਸਰਾ ਹਿੱਸਾ ਲਿਸਾਨੀ ਮੁਤਾਲੇ ਦੇ ਦੋ ਸਾਇੰਸੀ ਤਰੀਕੇ ਨੇ। ਪਹਿਲਾ ਬਿਆਨੀਆ ਲਿਸਾਨੀਆਤ, ਜਿਹਨੂੰ ਡਿਸਕ੍ਰਿਪਟਿਵ ਲਿੰਗੁਇਸਟਿਕਸ ਕਹਿੰਦੇ ਨੇ, ਤੇ ਦੂਸਰੀ ਕੰਪੈਰੇਟਿਵ ਲਿੰਗੁਇਸਟਿਕਸ। ਬਿਆਨੀਆ ਲਿਸਾਨੀਆਤ ਵਿੱਚ ਕੀ ਇਹ ਇਨਸਾਨੀ ਆਵਾਜ਼ਾਂ ਤੇ ਆਵਾਜ਼ਾਂ ਦੇ ਨਿਜ਼ਾਮ ਉੱਤੇ ਬਹਿਸ ਕੀਤੀ ਜਾਂਦੀ ਹੈ। ਭਾਵੇਂ ਰੱਬ ਵੱਲੋਂ ਇਨਸਾਨੀ ਆਵਾਜ਼ਾਂ ਦਾ ਨਿਜ਼ਾਮ ਇੱਕੋ ਜਿਹਾ ਹੈ, ਪਰ ਫਿਰ ਵੀ ਤੁਸੀਂ ਵੇਖ ਲਵੋ ਹਰ ਇਨਸਾਨ ਦੀ ਆਵਾਜ਼ ਵੱਖੋ ਵੱਖੇ ਔਰ ਦੂਸਰੇ ਨਾਲ ਨਹੀਂ ਰਲਦੀ। ਮਤਲਬ ਇਹ ਹੈ ਕਿ ਜੁਗਰਾਫੀਆਈ ਤੇ ਨਸਲੀ ਗਰੋਹੀ ਫਰਕ ਆਵਾਜ਼ਾਂ ਉੱਤੇ ਅਸਰਅੰਦਾਜ਼ ਹੁੰਦੇ ਨੇ। ਇਸੇ ਫਰਕ ਦੇ ਹਵਾਲੇ ਨਾਲ ਆਵਾਜ਼ਾਂ ਦੇ ਨਿਜ਼ਾਮ ਬਾਰੇ ਖੋਜ ਪੜਚੋਲ ਕੀਤੀ ਜਾਂਦੀ ਹੈ। ਜਦੋਂ ਇਹੋ ਆਵਾਜ਼ਾਂ ਲਫ਼ਜ਼ਾਂ ਦਾ ਰੂਪ ਧਾਰ ਕੇ ਸਰਫੀ, ਨਹਿਵੀ ਜਾਂ ਮਨਵਿਆਤੀ ਰੂਪ ਵਿੱਚ ਸਾਹਮਣੇ ਆਉਂਦੀਆਂ ਨੇ, ਤੇ ਉਹਨਾਂ ਉੱਤੇ ਗੌਰ ਕਰਕੇ ਨਤਾਇਜ ਅਖਜ਼ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਜਿਹੜੀ ਤਕਾਬਲੀ ਲਿਸਾਨੀਆਤ ਹੈ, ਜਾਂ ਉਹਨੂੰ ਤਾਰੀਖੀ ਲਿਸਾਨੀਆਤ ਵੀ ਕਹਿੰਦੇ ਨੇ, ਤਾਰੀਖੀ ਲਿਸਾਨੀਆਤ ਦੇ ਤਹਿਤ ਜ਼ਬਾਨ ਜਾਂ ਜ਼ਬਾਨਾਂ ਦੇ ਨਿਜ਼ਾਮ ਵਿੱਚ ਅਹਿਦ ਬਾ ਅਹਿਦ ਆਉਣ ਵਾਲੀਆਂ ਤਬਦੀਲੀਆਂ ਤੇ ਦੂਜੀਆਂ ਹਮਸਾਇਆ ਜ਼ਬਾਨਾਂ ਨਾਲ ਰਿਸ਼ਤੇ ਦਾ ਮੁਤਾਲਿਆ ਕੀਤਾ ਜਾਂਦਾ ਹੈ। ਇਹਨੂੰ ਤਾਰੀਖੀ ਲਿਸਾਨੀਆਤ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਜ਼ਬਾਨ ਦੀਆਂ ਅਹਿਦ ਬਾ ਅਹਿਦ ਸ਼ਕਲਾਂ ਦੇ ਨਾਲ ਤਕਾਬਲ, ਦੂਜੀਆਂ ਜ਼ਬਾਨਾਂ ਦੇ ਅਸਰ
ਤੇ ਉਹਨਾਂ ਦੇ ਜੁਜ਼ਾਂ ਦੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ। ਇਹਨਾਂ ਦੋਵਾਂ ਤਰੀਕਿਆਂ ਮੁਤਾਬਿਕ ਬਦਨੀ ਆਵਾਜ਼ਾਂ, ਸੋਤੀਆਤ, ਗ੍ਰਾਮਰ ਤੇ ਇਸ਼ਤਕਾਕੀਆਤ ਤੋਂ ਕੰਮ ਲਿਆ ਜਾਂਦਾ ਹੈ ਤੇ ਬਾਜ਼ ਵੇਲੇ ਜ਼ਬਾਨ ਦੇ ਜੁਗਰਾਫੀਆਈ ਪਹਿਲੂਆਂ ਨੂੰ ਮੱਦੇਨਜ਼ਰ ਰੱਖ ਕੇ ਵੀ ਅੰਦਾਜ਼ਾ ਲਾਇਆ ਜਾਂਦਾ ਹੈ। ਬਹਰਹਾਲ ਜੀ, ਮੁਖਤਸਰ ਹੈ ਕਿ ਦੋਵੇਂ ਤਰੀਕਿਆਂ ਦਾ ਮਕਸਦ ਜ਼ਬਾਨ ਦਾ ਸਾਇੰਟਿਫਿਕ ਸਟੱਡੀ ਯਾਨੀ ਸਾਇੰਸੀ ਤਰੀਕਿਆਂ ਨਾਲ ਤਜ਼ੀਆ ਕਰਨਾ ਹੈ। ਮਜ਼ਮੂਨ ਦਾ ਤੀਸਰਾ ਹਿੱਸਾ ਲਿਸਾਨੀ ਮੁਤਾਲੇ ਦਾ ਤਾਰੀਖੀ ਵੇਰਵਾ। ਡਾਕਟਰ ਸ਼ਿਬਾਜ਼ ਮਲਿਕ ਨੇ ਸਾਇੰਸੀ ਹਵਾਲੇ ਨਾਲ ਲਿਸਾਨੀਆਤ ਦੀ ਤਰੱਕੀ ਨੂੰ ਤਿੰਨ ਅਦਵਾਰ ਵਿੱਚ ਵੰਡਿਆ ਹੈ। ਪਹਿਲਾ ਦੌਰ ਇਬਤਦਾਈ ਦੌਰ, ਕਬਲ ਮਸੀਹ ਤੋਂ ਲੈ ਕੇ 17ਵੀਂ ਸਦੀ ਈਸਵੀ ਤੱਕ ਕੇ। ਇਸ ਦੌਰ ਵਿੱਚ ਪੁਰਾਣੀਆਂ ਮਜ਼ਹਬੀ ਕਿਤਾਬਾਂ ਰਿਗਵੇਦ, ਬਾਈਬਲ, ਤੌਰਾਤ ਦੀਆਂ ਮਿਸਾਲਾਂ ਤੋਂ ਦੋ ਨਜ਼ਰੀਏ ਸਾਹਮਣੇ ਆਉਂਦੇ ਨੇ। ਪਹਿਲਾ ਹੈ ਕਿ ਜ਼ਬਾਨ ਇਨਸਾਨ ਲਈ ਅਤੀਆ ਖੁਦਾ ਬੰਦੀ ਹੈ, ਤੇ ਦੂਜਾ ਹੈ ਕਿ ਕਦੀਮ ਇਨਸਾਨ ਨੂੰ ਜ਼ਬਾਨ ਤੇ ਬਣਾਉਣ ਸਵਾਰਨ ਦਾ ਅਹਿਸਾਸ ਤੇ ਹੈ ਸੀ, ਪਰ ਉਹ ਇਹਦੇ ਬਾਰੇ ਕੋਈ ਅਸੂਲ ਜਾਂ ਜ਼ਾਬਤੇ ਨਹੀਂ ਰੱਖਦੇ ਸੀ। ਯਾਨੀ ਪਹਿਲਾ ਨਜ਼ਰੀਆ ਹੈ ਕਿ ਇਹ ਅੱਲਾਹ ਤਾਲਾ ਵੱਲੋਂ ਵਧੀ ਹੈ ਤੇ ਜ਼ਬਾਨ, ਔਰ ਦੂਸਰਾ ਹੈ ਵੇ ਕਿ ਇਹ ਅਹਿਦ ਬਾ ਅਹਿਦ ਜ਼ਬਾਨ ਵਜੂਦ ਵਿੱਚ ਆਈ। ਮੁੱਢਲੇ ਦੌਰ ਦੇ ਮਾਹਰੀਨ ਲਿਸਾਨੀਆਤ ਯਾਨੀ ਇਬਤਦਾਈ ਦੌਰ ਦੇ ਪਾਨਣੀ ਇਹਨੇ ਅਸ਼ਟਾਧਿਆਏ ਕਿਤਾਬ ਲਿਖੀ ਸੀ 500 ਕਬਲ ਮਸੀਹ ਵਿੱਚ, ਔਰ ਉਹ ਗ੍ਰਾਮਰ ਦੀ ਅਥੈਂਟਿਕ ਕਿਤਾਬ ਹੈ ਅੱਜ ਵੀ ਜਿਹਦੀ ਵਰਤ ਹੈ। ਇੰਗਲਿਸ਼ ਟ੍ਰਾਂਸਲੇਸ਼ਨ ਉਹਦੀ ਕੋਈ 10 ਜਿਲਦਾਂ ਵਿੱਚ ਇੰਟਰਨੈਟ ਤੇ ਮੌਜੂਦ ਹੈ। ਅਸ਼ਟਾਧਿਆਈ ਕਿਤਾਬ ਦਾ ਨਾਮ ਪਾਨਣੀ ਆਥਰ ਨੇ। ਸੁਕਰਾਤ ਤੇ ਅਫਲਾਤੂਨ, ਜਾਂ ਪਾਨਣੀ ਸਾਡਾ ਹਿੰਦੁਸਤਾਨ ਦਾ ਸੀ ਇੰਡਸ ਸਿਵਿਲਾਈਜੇਸ਼ਨ, ਤੇ ਸੁਕਰਾਤ ਤੇ ਅਫਲਾਤੂਨ ਦੋਨੋਂ ਯੂਨਾਨੀ ਸੀ। ਬਹਰਹਾਲ ਇਹਨਾਂ ਨੇ ਜ਼ਬਾਨ ਦੇ ਹਵਾਲੇ ਨਾਲ ਬੁਨਿਆਦੀ ਕੰਮ ਕੀਤੇ। ਦੂਸਰਾ ਦੌਰ 18ਵੀਂ ਸਦੀ ਈਸਵੀ ਦਾ ਹੈ, ਜਿਹਦੇ ਵਿੱਚ ਤਿੰਨ ਮਾਹਰੀਨ ਲਿਸਾਨੀਆਤ, ਰੂਸੋ, ਹਰਡਰ ਤੇ ਸਰ ਵਿਲੀਅਮ ਜੋਨਸ ਨੇ ਇਨਕਲਾਬ ਬਰਪਾ ਕਰ ਦਿੱਤਾ। ਤੁਸੀਂ ਨੈੱਟ ਤੋਂ ਇਹਨਾਂ ਦਾ ਵਿਕੀਪੀਡੀਆ ਤੋਂ ਸਰਚ ਕਰ ਸਕਦੇ। ਰੂਸੋ ਦੀ ਲਿਖਤ ਜ਼ਬਾਨਾਂ ਦਾ ਮੁੱਢ, ਹਰਡਰ ਦਾ ਮਜ਼ਮੂਨ ਜ਼ਬਾਨ ਦਾ ਮੁੱਢ, ਤੇ ਸਰ ਵਿਲੀਅਮ ਜੋਨਸ ਦਾ ਏਸ਼ੀਆਟਿਕ ਸੁਸਾਇਟੀ ਦੇ ਸਾਲਾਨਾ ਜਲਸੇ ਦਾ ਸਤਾਰਤੀ ਖੁਤਬਾ ਅਸਲ ਵਿੱਚ ਤਕਾਬਲੀ ਲਿਸਾਨੀਆਤ ਦਾ ਆਗਾਜ਼ ਸਾਬਿਤ ਹੋਇਆ। ਸਰ ਵਿਲੀਅਮ ਜਾਨਸ ਦਾ ਵੱਡਾ ਕਾਰਨਾਮਾ ਸੰਸਕ੍ਰਿਤ ਜ਼ਬਾਨ ਨੂੰ ਯੂਰਪ ਵਿੱਚ ਮੁਤਾਰਫ ਕਰਵਾਉਣਾ ਇਹ। ਉਹਨਾਂ ਸੰਸਕ੍ਰਿਤ ਦੇ ਯੂਰਪੀ ਜ਼ਬਾਨਾਂ ਨਾਲ ਹੈਰਤ ਅੰਗੇਜ਼ ਇਸ਼ਤਰਾਕਾਂ ਦੀ ਬੁਨਿਆਦ ਤੇ ਇਹ ਨਜ਼ਰੀਆ ਪੇਸ਼ ਕੀਤਾ ਕਿ ਜਰਮਾਨੀ, ਜਰਮਨ, ਯੂਨਾਨੀ, ਲੈਟਿਨ, ਸੰਸਕ੍ਰਿਤ, ਫਾਰਸੀ ਇਹਨਾਂ ਸਾਰੀਆਂ ਜ਼ਬਾਨਾਂ ਦਾ ਓਰੀਜਨ ਜਾਂ ਮਾਖਜ਼ ਕੋਈ ਇੱਕੋ ਆਰਿਆਈ ਜ਼ਬਾਨ ਹੈ। ਯਾਨੀ ਜਿਸਲੇ ਅੰਗਰੇਜ਼ ਬਰੇ ਸਗੀਰ ਵਿੱਚ ਆਏ, ਉਹਨਾਂ ਨੇ ਸੰਸਕ੍ਰਿਤ ਜ਼ਬਾਨ ਨੂੰ ਸਟੱਡੀ ਕੀਤਾ ਤੇ ਹੈਰਤ ਅੰਗੇਜ਼ ਇਸ਼ਤਰਾਕਾਤ ਸਾਹਮਣੇ ਆਏ ਕਿ ਸੰਸਕ੍ਰਿਤ ਯਾਨੀ ਹਿੰਦੁਸਤਾਨ ਦੀ ਜ਼ਬਾਨ ਤੇ ਯੂਰਪ ਦੀਆਂ ਜ਼ਬਾਨਾਂ ਕਿਸੇ ਇੱਕੋ ਹੀ ਜ਼ਬਾਨ ਤੋਂ ਵਜੂਦ ਵਿੱਚ ਆਈਆਂ ਨੇ। ਤੀਸਰਾ ਤੇ ਆਖਰੀ ਦੌਰ 19ਵੀਂ ਤੇ 20ਵੀਂ ਸਦੀ ਦਾ ਹੈ, ਜਦੋਂ ਇਹ ਫਰੈਡਰਿਕ ਸ਼ਲੈਗਲ ਨੇ ਸਰ ਵਿਲੀਅਮ ਜੋਨਸ ਦੇ ਨਜ਼ਰੀਏ ਨੂੰ ਅੱਗੇ ਵਧਾਉਂਦਿਆਂ ਯੂਰਪੀ ਜ਼ਬਾਨਾਂ ਦਾ ਸੰਸਕ੍ਰਿਤ ਨਾਲ ਤਕਾਬਲ ਕੀਤਾ ਤੇ ਲਫ਼ਜ਼ਾਂ ਤੇ ਸਰਫੋ ਨਹਿਵ ਦੇ ਇਸ਼ਤਰਾਕਾਤ ਤੋਂ ਇਹ ਸਾਬਿਤ ਕੀਤਾ ਕਿ ਸੰਸਕ੍ਰਿਤ ਤੇ ਯੂਰਪੀ ਜ਼ਬਾਨਾਂ ਦਾ ਆਪਸ ਵਿੱਚ ਗਹਿਰਾ ਤਲਕ ਹੈ। ਸ਼ਲੈਗਲ ਨੇ ਹੀ ਸਭ ਤੋਂ ਪਹਿਲੇ ਤਕਾਬਲੀ ਲਸਾਨਿਆਤ ਦੀ ਇਸਤਲਾਹ ਇਜਾਦ ਕੀਤੀ ਸੀ, ਕੰਪੈਰੇਟਿਵ ਲਿੰਗੁਇਸਟਿਕਸ। ਲਸਾਨੀਆਤ ਦੇ ਇਸ ਆਖਰੀ ਦੌਰ ਵਿੱਚ ਜ਼ਬਾਨ ਦੀ ਤਰੱਕੀ ਦੇ ਹਵਾਲੇ ਨਾਲ ਕਾਫੀ ਕੰਮ ਹੋਇਆ ਤੇ ਕਈ ਮਾਹਰੀਨ ਲਸਾਨੀਆਤ ਸਾਹਮਣੇ ਆਏ, ਜਿਹਨਾਂ ਵਿੱਚ ਫਰੈਡਰਿਕ ਫ੍ਰਾਂਜ਼ਬੂਕ, ਮੈਕਸ ਮੁਲਰ, ਵਿਲੀਅਮ ਵਿਟਨ, ਰੈਸਕ, ਜੈਕਬ ਗ੍ਰਿਮ
ਇੰਗਲਿਸ਼ 'ਚ ਨਾਂ ਨਾਲ ਲਿਖ ਦਿੱਤੇ ਨੇ ਤਾਂ ਕਿ ਤੁਹਾਨੂੰ ਪੜ੍ਹਨ 'ਚ ਸਹੂਲਤ ਹੋਏ। ਆਟੋ ਜਸਪਰਸਨ ਤੇ ਲਿਓਨਾਰਡ ਬਲੂਮਫੀਲਡ ਕਾਬਲੇ ਜ਼ਿਕਰ ਨੇ। ਇਹ ਸਾਰੇ ਮਾਹਰੀਨ ਲਿਸਾਨੀਆਤ ਨੇ ਯੂਰਪ ਦੇ, ਜਿਨ੍ਹਾਂ ਲਿੰਗਵਿਸਟਿਕਸ ਦੇ ਹਵਾਲੇ ਨਾਲ ਗੈਰ ਮਾਮੂਲੀ ਕੰਮ ਜਾਂ ਕਾਰਨਾਮੇ ਅੰਜਾਮ ਦਿੱਤੇ। ਦੂਸਰਾ ਬਾਬ ਪੰਜਾਬੀ ਸੋਧੀਆਤ, ਪੰਜਾਬੀ ਫੋਨੈਟਿਕਸ। ਇਹਦੇ ਵੀ ਤਿੰਨ ਹਿੱਸੇ ਨੇ। ਪਹਿਲਾ ਪੰਜਾਬੀ ਜ਼ਬਾਨ ਦਾ ਕੁੰਭਾ, ਇਹੋ ਹੀ ਹੈ ਜਿਹੜਾ ਸਾਡਾ ਟਾਪਿਕ ਨੰਬਰ 1 ਹੈ, ਪੰਜਾਬੀ ਬੋਲੀ ਦਾ ਪਿਛੋਕੜ, ਲੇਕਿਨ ਉਹ ਆਸਫ ਖਾਨ ਦੀ ਕਿਤਾਬ ਹੈ, ਇਹ ਡਾਕਟਰ ਸ਼ਬਾਜ਼ ਮਲਕ ਦੀ ਨੁਕਤਾ ਨਜ਼ਰ ਹੈ। ਇੱਕੋ ਹੀ ਹੈ ਸੇਮ, ਆਸਫ ਖਾਨ ਨੇ ਵੀ ਡਹਿਰਾ ਰਿਹਾ ਹੀ ਕਿਹਾ ਹੈ ਤੇ ਇਹਨਾਂ ਡਾਕਟਰ ਸ਼ਬਾਜ਼ ਮਲਕ ਨੇ ਵੀ ਇਹਨੂੰ ਇਹਦਾ ਕੁੰਭਾ ਗੈਰ ਆ ਰਿਹਾ ਹੀ ਸਾਬਿਤ ਕੀਤਾ ਹੈ। ਦੂਸਰਾ ਹਿੱਸਾ ਪੰਜਾਬੀ ਜ਼ਬਾਨ ਦੀ ਸੋਤੀ ਬੁਨਤਰ ਸਟਰਕਚਰ, ਤੇ ਤੀਸਰਾ ਪੰਜਾਬੀ ਜ਼ਬਾਨ ਦਾ ਲਿਸਾਨੀ ਢਾਂਚਾ। ਡਾਕਟਰ ਸ਼ਬਾਜ਼ ਮਲਕ, ਪਹਿਲਾ ਪੰਜਾਬੀ ਜ਼ਬਾਨ ਦਾ ਕੁੰਭਾ, ਡਾਕਟਰ ਸ਼ਬਾਜ਼ ਮਲਕ ਮੁਤਾਬਿਕ ਪੰਜਾਬੀ ਜ਼ਬਾਨ ਦੇ ਮੁੱਢ ਬਾਰੇ ਦੋ ਨਜ਼ਰੀਏ। ਆਸਫ ਖਾਨ ਨੇ ਤਿੰਨ ਦਿੱਤੇ ਸੀ ਲੇਕਿਨ ਇਹਨਾਂ ਦੋ। ਪਹਿਲਾ ਤੇ ਪੁਰਾਣਾ ਨਜ਼ਰੀਆ ਇਹ ਹੈ ਕਿ ਪੰਜਾਬੀ ਆਰਿਆਈ ਕੁੰਭੇ ਦੀ ਜ਼ਬਾਨ ਹੈ। ਪਹਿਲੇ ਇਹ ਕਹਿੰਦੇ ਸੀ ਜਦੋਂ ਤੱਕ ਹੜੱਪਾ ਤੇ ਮੌਹਨਜੋਦੜੋ ਦੇ ਖੰਡਰਾਤ ਦਰਿਆਫਤ ਨਹੀਂ ਹੋਏ ਸੀ, ਇਹੋ ਹੀ ਕਿਹਾ ਜਾਂਦਾ ਸੀ ਕਿ ਆਰੀਅਨ ਸਭ ਤੋਂ ਪਹਿਲੇ ਲੋਕ ਨੇ ਜਿਹੜੇ ਇਸ ਧਰਤੀ ਉੱਤੇ ਆਏ, ਔਰ ਉਹਨਾਂ ਹੀ ਇਹ ਧਰਤੀ ਆਬਾਦ ਕੀਤੀ, ਔਰ ਉਹਨਾਂ ਨੇ ਉਹਨਾਂ ਦੀ ਜ਼ਬਾਨ ਤੋਂ ਹੀ ਸਾਰੀਆਂ ਜ਼ਬਾਨਾਂ ਨਿਕਲੀਆਂ। ਲੇਕਿਨ ਇਹ ਗਲਤ ਨਜ਼ਰੀਆ। ਦੂਸਰਾ ਤੇ ਨਵਾਂ ਨਜ਼ਰੀਆ ਇਹ ਹੈ ਕਿ ਪੰਜਾਬੀ ਗੈਰ ਆਰਿਆਈ ਜਾਂ ਦਰਾਵੜੀ ਕੁੰਬੇ ਦੀ ਜ਼ਬਾਨ ਹੈ। ਆਸਫ ਖਾਨ ਨੇ ਵੀ ਇਹੋ ਹੀ ਸਾਬਿਤ ਕਰਨ ਵਾਸਤੇ ਪੰਜਾਬੀ ਇੱਕ ਗੈਰ ਆਰਿਆਈ ਜ਼ਬਾਨ ਨੇ ਪੂਰੀ ਬੁੱਕ ਲਿਖੀ ਹੋਈ ਹੈ, ਪੰਜਾਬੀ ਬੋਲੀ ਦਾ ਪਿਛੋਕੜ। ਔਰ ਇਹ ਵੀ ਉਸੇ ਹੀ ਨਜ਼ਰੀਏ ਦੇ ਹਾਮੀ ਨੇ ਕਿ ਪੰਜਾਬੀ ਗੈਰ ਆਰਿਆਈ ਜ਼ਬਾਨ। ਪਹਿਲੇ ਨਜ਼ਰੀਏ ਦੇ ਹਾਮੀਆਂ ਨੇ ਪੰਜਾਬੀ ਜ਼ਬਾਨ ਨੂੰ ਆਰੀਆਂ ਦੇ ਹਮਲੇ ਤੋਂ ਸ਼ੁਰੂ ਕਰਕੇ ਆਰਿਆਈ, ਬੇਦੀ, ਸੰਸਕ੍ਰਿਤ, ਇੱਕੋ ਹੀ ਜ਼ਬਾਨ ਦੇ ਤਿੰਨੋਂ ਨਾਂ। ਆਰਿਆਈ ਆਰੀਅਨ 1500 ਕਬਲ ਮਸੀਹ ਵਿੱਚ ਆਏ ਸੀ, ਉਹਨਾਂ ਦੀ ਜ਼ਬਾਨ। ਫਿਰ ਕੋਈ 1000 ਕਬਲ ਮਸੀਹ ਵਿੱਚ ਉਹਨਾਂ ਵੇਦ ਲਿਖੇ ਸੀ ਤੇ ਉਹਨੂੰ ਵੇਦੀ ਜ਼ਬਾਨ ਕਹਿ ਦਿੱਤਾ ਗਿਆ। ਔਰ ਫਿਰ ਬਾਅਦ ਵਿੱਚ ਜਿਸਲੇ ਉਸੇ ਹੀ ਵੇਦੀ ਜ਼ਬਾਨ ਤੋਂ ਜ਼ਬਾਨ ਦੀ ਗ੍ਰਾਮਰ ਸੈੱਟ ਕੀਤੀ ਗਈ, ਰੂਲ ਰੈਗੂਲੇਸ਼ਨ ਤੈਅ ਕੀਤੇ ਗਏ ਤੇ ਉਹਨੂੰ ਸੰਸਕ੍ਰਿਤ ਨਾਂ ਦੇ ਦਿੱਤਾ ਗਿਆ। ਯਾਨੀ ਬੋਲਚਾਲ ਦੀ ਜ਼ਬਾਨ ਵੇਦੀ ਔਰ ਲਿਖਣ ਪੜ੍ਹਨ ਦੀ ਜ਼ਬਾਨ ਸੰਸਕ੍ਰਿਤ, ਕਿਉਂਕਿ ਉਹ ਆਸਫ ਖਾਨ ਵਾਲਾ ਤੁਸੀਂ ਪੜ੍ਹਿਆ ਹੀ ਹੈ ਕਿ ਜ਼ਬਾਨ ਵਿੱਚ ਤਬਦੀਲੀ ਆਉਣਾ ਸ਼ੁਰੂ ਹੋ ਗਈ ਸੀ। ਇਸ ਵਾਸਤੇ ਪਾਣਿਨੀ ਨੇ ਅਸ਼ਟਾਧਿਆਈ ਲਿਖੀ ਸੀ ਜਿਹਦੇ ਨਾਲ ਉਹਨੇ ਜ਼ਬਾਨ ਨੂੰ ਅਸੂਲਾਂ ਕਾਨੂੰਨਾਂ ਵਿੱਚ ਜਕੜ ਦਿੱਤਾ। ਉਸ ਲਿਖਤੀ ਤਹਿਰੀਰੀ ਜ਼ਬਾਨ ਨੂੰ ਸੰਸਕ੍ਰਿਤ ਦਾ ਨਾਂ ਦਿੱਤਾ ਗਿਆ। ਪਹਿਲੇ ਨਜ਼ਰੀਏ ਦੇ ਹਾਮੀ ਕਹਿੰਦੇ ਨੇ ਕਿ ਪੰਜਾਬੀ ਜ਼ਬਾਨ ਨੂੰ ਆਰੀਆਂ ਦੇ ਹਮਲੇ ਤੋਂ ਸ਼ੁਰੂ ਕਰਕੇ ਆਰਿਆਈ, ਵੇਦੀ, ਸੰਸਕ੍ਰਿਤ ਜ਼ਬਾਨ ਵਿੱਚੋਂ ਨਿਕਲਿਆ ਦੱਸਿਆ ਹੈ, ਜਿਹੜਾ ਗੈਰ ਮੰਤਕੀ ਹੈ, ਕਿਉਂਕਿ ਆਰੀਆ ਸਿਰਫ 1500 ਕਬਲ ਮਸੀਹ ਵਿੱਚ ਇੱਥੇ ਆਏ, ਪਰ ਉਹਨਾਂ ਦੇ ਆਉਣ ਤੋਂ ਪਹਿਲੇ ਇਹ ਧਰਤੀ ਬੰਜਰ ਜਾਂ ਗੈਰ ਆਬਾਦ ਨਹੀਂ, ਸਗੋਂ ਆਬਾਦ ਤੇ ਤਰੱਕੀ ਯਾਫਤਾ ਸੀ। ਅਸੀਂ ਸਾਰਾ ਪਹਿਲਾ ਲੈਕਚਰ ਤੁਸੀਂ ਤਫਸੀਲੀ ਸੁਣਿਆ ਹੈ। ਇਹਦੇ ਸਬੂਤ ਵਾਦੀਏ ਸਿੰਧ ਦੇ ਮੁਖਤਲਿਫ ਮੁਕਾਮਾਤ ਦੇ ਖੰਡਰਾਤ ਦੀ ਖੁਦਾਈ ਤੋਂ ਮਿਲ ਚੁੱਕੇ ਨੇ। ਇਸ ਗਲਤ ਨਜ਼ਰੀਏ ਦੇ ਹਾਮੀ ਡਾਕਟਰ ਬਨਾਰਸੀ ਦਾਸ ਜੈਨ, ਡਾਕਟਰ ਮੋਹਨ ਸਿੰਘ ਦੇਵਾਨਾ ਤੇ ਪ੍ਰੇਮ ਪ੍ਰਕਾਸ਼ ਨੇ, ਜਿਹੜੇ ਸ਼ਾਇਦ ਗੁਰਮੁਖੀ ਪੰਜਾਬੀ ਦਾ ਸੰਸਕ੍ਰਿਤ ਨਾਲ ਮਵਾਜ਼ਨਾ ਕਰਦੇ ਨੇ ਤੇ ਪੰਜਾਬੀ ਨੂੰ ਸੰਸਕ੍ਰਿਤ ਵਿੱਚੋਂ ਨਿਕਲਿਆ ਦੱਸਦੇ ਨੇ, ਕਿਉਂਕਿ ਇੰਡੀਅਨ ਪੰਜਾਬ ਦਾ ਕੈਪੀਟਲ ਜਾਂ ਉਹਨਾਂ ਦੀ ਕੌਮੀ ਜ਼ਬਾਨ ਹਿੰਦੀ ਹੈ। ਇਸ ਵਾਸਤੇ ਉਹਨਾਂ ਦਾ ਬਾਕਾਇਦਾ ਗਵਰਨਮੈਂਟ ਵੱਲੋਂ, ਸੈਂਟਰਲ ਜਿਹੜਾ ਹੁੰਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਫੈਡਰਲ ਗਵਰਨਮੈਂਟ ਵੱਲੋਂ, ਇਹ ਹੁੰਦਾ ਹੈ ਕਿ ਮਰਕਜ਼ੀ ਜ਼ਬਾਨ ਜਾਂ ਕੌਮੀ ਜ਼ਬਾਨ ਦੇ ਇੰਨੇ ਲਫ਼ਜ਼ ਜ਼ਬਾਨ ਵਿੱਚ ਮਰਜ ਕੀਤੇ ਜਾਣ। ਇਹੋ ਹੀ ਵਜ੍ਹਾ ਹੈ ਕਿ ਜਿਹੜੀ ਇੰਡੀਅਨ ਪੰਜਾਬ ਵਿੱਚ ਪੰਜਾਬੀ ਹੈ, ਉਹਦੀ ਜਿੰਨੀ ਵੀ ਟਰਮੀਨੋਲੋਜੀ ਹੈ ਉਹ ਸਾਰੇ ਹਿੰਦੀ ਸੰਸਕ੍ਰਿਤ ਵਿੱਚੋਂ ਅਖਜ਼ ਕੀਤੀ ਗਈ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਫਾਰਸੀ ਤੇ ਅਰਬੀ ਤੋਂ ਆਪਣੀ ਟਰਮੀਨੋਲੋਜੀ ਬਣਾਈ ਹੈ। ਹਾਲਾਂਕਿ ਗੁਰਮੁਖੀ ਪੰਜਾਬੀ ਵਿੱਚ ਹਿੰਦੀ ਤੇ ਸੰਸਕ੍ਰਿਤ ਅਨਾਸਰ ਜਾਣ ਬੁੱਝ ਕੇ ਦਾਖਲ ਕੀਤੇ ਗਏ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ। ਭਾਰਤੀ ਪੰਜਾਬ ਦੇ ਸਕਾਲਰਾਂ ਦੀ ਖੁਦ ਸਾਖਤਾ, ਯਾਨੀ ਖੁਦ ਬਣਾਈ ਹੋਈ ਗੁਰਮੁਖੀ ਪੰਜਾਬੀ ਦਾ ਅਸਲ ਪੰਜਾਬੀ, ਅਸਲ ਪੰਜਾਬੀ ਕਿਹੜੀ ਹੈ? ਜਿਹਦੀ 800 ਸਾਲਾ ਅਦਬੀ ਤਾਰੀਖ ਹੈ, ਯਾਨੀ ਬਾਬਾ ਫਰੀਦ ਤੋਂ ਲੈ ਕੇ, ਨਾਲ ਕੋਈ ਤਾਲਕ ਨਹੀਂ, ਕਿਉਂ ਜੋ ਪੰਜਾਬੀ ਜ਼ਬਾਨ ਦੀ ਗ੍ਰਾਮਰ
आर्याई कुंबे दी किसी भी जबान, फारसी, यूनानी, लैटिन या संस्कृत नाल नहीं मिलती। असीं पिछे पढ़िया सी ना पंजाबी बोली दे पिछोकड़ विच कि लफ्ज़ां दे इश्तराक नाल नहीं किया जांदा जबान नूं दूसरी जबान चों निकलिया, बल्कि ग्रामर स्ट्रक्चर अगर किसी जबान का सेम है तो फिर असीं कह सकते हैं कि यह जबान दूसरी चों निकली। सिर्फ लफ्जी इश्तराक के बिना तो पंजाबी नूं किसी दूसरी जबान तो निकलिया नहीं मनिया जा सकता। कसीरुल लिसान खिता जिवें पाकिस्तान ने पत्थर जबाना बोलियां जांदियां ने, कसीरुल लिसान खिते विच जबाना एक दूसरी जबान तो लफ्ज़ लैंदियां भी ने देंदियां भी ने। दूसरा तो नवा नजरिए दे मुताबिक 20वीं सदी के शुरू विच आमरी मोहनजोदाड़ो के करीब इलाका है, नाल बलूचिस्तान का इलाका है, हड़प्पा पंजाब ते मोहनजोदाड़ो सिंध के खंडरात की खुदाई तो माहरीन आसारे कदीमा ने साबित किया कि दफन शुदा मुकामी तहजीबा ना सिर्फ आरियां दे आण तो काफ़ी पुरानियां ने सगों बहुत ज़्यादा तरक्की याफ्ता भी ने। माहरीन ने यह भी साबित किया कि आरियां तो 1000-1500 साल पहले द्रावड़ी कबीले वादिये सिंध में आके आबाद हुए सन, यानी वह भी इस धरती के वसनीक नहीं सन। और यह जबानी कलामी गल नहीं, हवा में तीर नहीं ने, बल्कि ए बाकायदा खंडरात तो ए स्टडी या ए वाला नजरिया पेश किया गया। एनुल हक फरीदकोटी रिसर्चर ने पंजाबी दे बहुत वड्डे दे बकौल द्रावड़ा तो भी पहले इस धरती उत्ते वस रहे आबाद मुंडा या मुंडारी कबीले ही इस धरती के असल वसनीक सन। मुंडा ते द्रावड़ी कबीलियां दीयां जबानां नूं अवामी जबानां दा दर्जा हासिल सी। जदों आरिया इत्थे आए उन्होंने मुकामी जबानां तो गहरे असरात कबूल किए ते किसी हद तक मुकामी जबाना उत्ते अपने असरात भी पाए, जो बहुत ज्यादा नहीं सन क्योंकि आरिया गिनती विच घट सन। आरिया ने मुकामी जबान उत्ते ज्यादातर लफ्जी असरात ही मुरतब किए। ग्रामर या सरफो नहव के ढांचे विच कोई तब्दीली नहीं आई। बिल्कुल उसी तरह जिवें अंग्रेजी ने साडे उत्ते, अरबी ने, फारसी ने, जिहड़े मौजूदा असरात नज़र आ रहे हैं बहुत ज्यादा लफ्ज़ मर्ज हो गए हैं, मगर साडा सेंटेंस स्ट्रक्चर चेंज नहीं होया। ग्रामर का, अंग्रेजी ग्रामर का जुमला वेख लो, दिस इज अ बुक, साडे कोल ए किताब है, स्ट्रक्चर चेंज नहीं होया। किताब असी भावें छड के बुक लै लिया, यूनीवर्सिटी लै लिया, ऑफिस लै लिया, स्टेशन लै लिया, लफ्ज़ असी लै लए ने, लेकिन स्ट्रक्चर चेंज नहीं। उस दौर दियां इन्हां सारियां पुरानियां जबानां नूं प्राकृत किया जांदा सी। इहो प्राकृत उह जबानां ने जिहड़ियां आरियां दे वी आण तों पहले लोकल लोग बोल रहे सी। एनुल हक फरीदकोटी ने इन्हां प्राकृतां नूं ही वादिये सिंध दियां मौजूदा जबानां दियां जड़ां, सोर्स, ओरिजन, माखज तस्लीम किया है ते साबित किया है कि वादिये सिंध दियां मौजूदा जबानां संस्कृत दे कुंभे विचों बिल्कुल नहीं ने, बल्कि ऐसे दियां द्रावड़ी कुंभे नाल तलक रखदियां ने। दूसरा हिस्सा चैप्टर दा, बाप दा दूसरा हिस्सा, पंजाबी जबान दी सोती बुनकर। सोत आवाज नूं कहिंदे ने ते सोतिया फोनीम, इहदी जमा है फोनीम्स तो मुराद आवाज दी ओह छोटी तो छोटी इकाई है जिहदे तो लफ्ज़ ते जुमला बणदा है। मसलन गल सुण एक जुमला है जिहदे विच दो लफ्ज़ गल ते सुन ने, दोनों लफ्ज़ गाफ लाम ते सीन नून वक्खो वक्ख सोती इकाइयां ने, यानी गाफ अलग इकाई, लाम अलग, इहदे नाल मिलके लफ्ज़ बनिया, सीन अलग सोत आवाज, नून अलग फोनीम, सीन ते नून दो फोनीम मिलके सुन बनिया। गल सुन मिलण नाल एक सेंटेंस या जुमला बने। इल्मे सोतियात फोनैटिक्स विच इंसानी मूँह विचों निकलण वालियां आवाज़ां दा मुतालिया कीता जांदा है। डॉक्टर शबाज मलिक दे मुताबिक पंजाबी जबान दे मुकामी ते गैर मुकामी, क्योंकि साडे उत्ते असरात काफ़ी सारे ने, अरबी, फारसी, तुर्की, सारे सोतिए साउंड आवाज़ां फोनीम्स मिला के टोटल 53 अल्फाबैट्स ने। इल्मे सोतियात के मुताबिक सोतिए दो तरह के ने,
ਇੱਕ ਮੁਸੰਮਤੇ ਕੰਸੋਨੈਂਟ ਨੇ ਤੇ ਦੂਸਰੇ ਮੁਸੰਮਤੇ ਵਾਵਲਸ ਨੇ। ਮੁਸੰਮਤੇ ਕੀ ਹੁੰਦੇ ਨੇ? ਉਹ ਸੋਤੀਏ ਜਿਨ੍ਹਾਂ ਨੂੰ ਬੋਲਣ ਲਈ ਮੂੰਹ ਦਾ ਕੋਈ ਨਾ ਕੋਈ ਹਿੱਸਾ ਕਿਸੇ ਨਾ ਕਿਸੇ ਤਰ੍ਹਾਂ ਦੀ ਵਾਜ਼ਿਆ ਰੁਕਾਵਟ ਪਾਉਂਦਾ ਹੈ, ਉਹਨਾਂ ਨੂੰ ਅਸੀਂ ਕੰਸੋਨੈਂਟ ਕਹਿੰਦੇ ਹਾਂ। ਜਿਵੇਂ ਮਸਲਨ ਬੇ, ਦੋਨੋਂ ਬੋਲ ਮਿਲਾਵਾਂਗੇ ਤੇ ਫਿਰ ਬੇ, ਇਸੇ ਤਰ੍ਹਾਂ ਲਾਮ, ਇਸੇ ਤਰ੍ਹਾਂ ਨੂਨ, ਮਤਲਬ ਮੁਖਤਲਿਫ ਕੋਈ ਨਾ ਕੋਈ ਜਿਸਮ ਦਾ ਹਿੱਸਾ, ਮੂੰਹ ਦਾ ਕੋਈ ਨਾ ਕੋਈ ਹਿੱਸਾ ਆਵਾਜ਼ ਨੂੰ ਰੋਕ ਰਿਹਾ ਹੈ, ਇਹ ਕੰਸੋਨੈਂਟ ਨੇ। ਵਾਵਲਸ ਕਿਹੜੇ ਹੁੰਦੇ ਨੇ? ਜਿਵੇਂ ਅੰਗਰੇਜ਼ੀ ਦੇ ਪੰਜ ਵਾਵਲਸ ਨੇ, ਏ, ਈ, ਆਈ, ਓ, ਯੂ। ਤੁਸੀਂ ਵੇਖੋ ਕਿ ਇਹਨਾਂ ਨੂੰ ਬੋਲਣ ਵਾਸਤੇ ਮੂੰਹ ਤਕਰੀਬਨ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ, ਕੋਈ ਰੁਕਾਵਟ ਨਹੀਂ ਹੁੰਦੀ, ਜਿਨ੍ਹਾਂ ਨੂੰ ਅਸੀਂ ਵਾਵਲਸ ਕਹਿੰਦੇ ਹਾਂ। ਪੰਜਾਬੀ ਦੇ ਟੋਟਲ F53 ਸਾਊਂਡਸ ਯਾਦ ਰੱਖਣਾ, ਇਹ ਤੁਹਾਡੇ ਸਾਹਮਣੇ ਲਿਖੇ ਹੋਏ ਨੇ, ਇਹਨਾਂ ਨੂੰ ਪੜ੍ਹ ਲੈਣਾ। ਇਹ ਟੋਟਲ ਪੰਜਾਬੀ ਕੰਸੋਨੈਂਟਸ ਨੇ, ਟੋਟਲ ਪੰਜਾਬੀ ਦੀਆਂ ਹਰੂਫੇ ਤਹਜੀ ਨੇ ਜਾਂ ਆਵਾਜ਼ਾਂ ਨੇ। ਪੰਜਾਬੀ ਮਸੂਤੇ ਵਾਵਲਸ ਕਿਹੜੇ ਕਿਹੜੇ ਨੇ? ਅਲਿਫ, ਵਾਓ ਤੇ ਯੇ। ਅੰਗਰੇਜ਼ੀ ਦੇ ਪੰਜ ਨੇ, ਉਰਦੂ ਵਿੱਚ ਅਸੀਂ ਇਹਨਾਂ, ਉਰਦੂ ਔਰ ਪੰਜਾਬੀ ਵਿੱਚ ਅਸੀਂ ਇਹਨਾਂ ਤਿੰਨਾਂ ਤੋਂ ਹੀ ਕੰਮ ਚਲਾ ਲੈਂਦੇ ਹਾਂ, ਅਲਿਫ, ਵਾਓ ਤੇ ਯੇ। ਮਸੂਤੇ ਵੀ ਨੇ ਤੇ ਮੁਸੰਮਤੇ ਵੀ ਨੇ। ਅੱਛਾ, ਮਜ਼ੇ ਦੀ ਗੱਲ ਵੇਖੋ, ਕਿ ਆ ਵਾਵਲਸ ਵੀ ਨੇ ਤੇ ਕੰਸੋਨੈਂਟ ਵੀ ਨੇ। ਕਿਵੇਂ ਫਰਕ ਹੈ? ਵੇ ਕਿ ਜਦੋਂ ਇਹ ਤਿੰਨ ਹਰੂਫ ਕਿਸੇ ਲਫ਼ਜ਼ ਦੇ ਸ਼ੁਰੂ ਵਿੱਚ ਆਣਗੇ ਉਦੋਂ ਇਹ ਕੰਸੋਨੈਂਟ ਹੋਣਗੇ, ਜਿਵੇਂ ਉੱਲੀ, ਵਿਆਹ ਔਰ ਯੱਕਾ ਸ਼ੁਰੂ ਵਿੱਚ ਇਹ ਆਏ ਨੇ, ਪੂਰਾ ਬਾਕਾਇਦਾ ਆਵਾਜ਼ ਦੇ ਰਹੇ, ਲੇਕਿਨ ਜਦੋਂ ਦਰਮਿਆਨ ਵਿੱਚ ਆਣ ਉਦੋਂ ਮਸੂਤੇ ਹੁੰਦੇ ਨੇ, ਉਸ ਲਈ ਵਾਵਲ ਹੋਣਗੇ। ਅੱਗੋਂ ਥੱਲੇ ਇਹਨਾਂ ਦੀਆਂ ਟਾਈਪਸ ਦੇ ਦਿੱਤੀਆਂ ਨੇ ਕਿ ਅਲਫ ਮਸੂਤੇ ਨਾਲ ਮਲ, ਚਾਰ ਔਰ ਆਦਮੀ, ਯਾਨੀ ਮਲ ਕੀ ਹੈ? ਖਾਲੀ ਜ਼ਬਰ ਦੀ ਆਵਾਜ਼। ਚਾਰ ਵਿੱਚ ਚੇ ਤੇ ਰੇ ਦੇ ਦਰਮਿਆਨ ਅਲਫ ਦੀ ਆਵਾਜ਼, ਤੇ ਆਦਮੀ ਵਿੱਚ ਦੋ ਅਲਫਾਂ ਦੀ ਆਵਾਜ਼। ਇਸੇ ਤਰ੍ਹਾਂ ਜੀ ਅੱਗੇ ਹੈ ਮੌਲਵੀ, ਮੋਰ, ਸੁਰ, ਸੂਰ, ਮਿਲ, ਮੀਲ, ਤੇਲ, ਮੈਲ, ਇਹ ਸਾਰੇ ਵਾਵਲਸ ਦੇ ਯੂਜਿਸ ਨੇ। ਹੁਣ ਇਸ ਤੋਂ ਜ਼ਿਆਦਾ ਨੇ ਸਾਡੀਆਂ ਸਾਊਂਡਸ, ਲੇਕਿਨ ਅਸੀਂ ਇਹਨਾਂ ਨੂੰ ਜ਼ੇਰ ਨਾਲ, ਜ਼ਬਰ ਨਾਲ ਔਰ ਪੇਸ਼ ਨਾਲ, ਇਸੇ ਤਰ੍ਹਾਂ ਅਲਿਫ ਮਦ ਆ ਨਾਲ, ਅਲਿਫ ਨਾਲ, ਵਾਓ ਨਾਲ, ਛੋਟੀ ਜੇ ਨਾਲ ਔਰ ਵੱਡੀ ਜੇ ਨਾਲ ਜ਼ਾਹਿਰ ਕਰ ਲੈਂਦੇ। ਅਖੀਰ ਵਿੱਚ ਉਹਨਾਂ ਨੇ ਪੰਜਾਬੀ ਜ਼ਬਾਨ ਦੀ ਸਟੈਂਡਰਡ ਇਮਲਾ ਦੇ ਹਵਾਲੇ ਨਾਲ ਹੋਣ ਵਾਲੀਆਂ ਇਨਫਰਾਦੀ ਤੇ ਇਜਤਮਾਈ ਕੋਸ਼ਿਸ਼ਾਂ ਦਾ ਤਜ਼ਕਰਾ ਕੀਤਾ ਹੈ, ਤੇ ਉਦੋਂ ਤੱਕ ਯਾਨੀ ਜਦੋਂ ਬੁੱਕ ਲਿਖੀ ਸੀ, ਮਿਆਰੀ ਇਮਲਾ ਲਿਖਣ ਦੇ ਜੋ ਜੋ ਅਸੂਲ ਤੈਅ ਕੀਤੇ ਗਏ ਸੀ ਉਹਨਾਂ ਦੀ ਰੋਸ਼ਨੀ ਵਿੱਚ 13 ਸਿਫਾਰਿਸ਼ਾਂ ਵੀ ਪੇਸ਼ ਕੀਤੀਆਂ ਸੀ, ਪਰ ਫਿਰ ਵੀ ਸਾਰੇ ਮਰਜ਼ੀ ਦੀ ਇਮਲਾ ਹੀ ਲਿਖ ਰਹੇ ਨੇ, ਯਾਨੀ ਜੋ ਰਿਕਮੈਂਡੇਸ਼ਨਸ ਡਾਕਟਰ ਸ਼ਿਬਾਜ਼ ਮਲਕ ਨੇ ਦਿੱਤੀਆਂ ਸੀ ਉਹ ਸਾਰੀਆਂ ਨਹੀਂ ਬਲਕਿ ਸਿਰਫ ਕੁਝ ਹੀ ਲੋਕਾਂ ਨੂੰ ਪਸੰਦ ਆਈਆਂ ਜਾਂ ਲੋਕਾਂ ਨੇ ਇਖਤਿਆਰ ਕੀਤੀਆਂ। ਨਾਲ ਹੀ ਉਹਨਾਂ ਨੇ ਅਖੀਰ ਵਿੱਚ ਪੰਜਾਬੀ ਜ਼ਬਾਨ ਦੇ ਦੋਨੋਂ ਰਸਮੁਲ ਖੱਤ, ਗੁਰਮੁਖੀ ਤੇ ਸ਼ਾਹਮੁਖੀ ਦੀਆਂ ਕਮੀਆਂ, ਕਮਜ਼ੋਰੀਆਂ ਤੇ ਕੁਤਾਹੀਆਂ ਵਗੈਰਾ ਦੱਸੀਆਂ। ਤੀਸਰਾ ਹਿੱਸਾ ਪੰਜਾਬੀ ਜ਼ਬਾਨ ਦਾ ਲਿਸਾਨੀ ਢਾਂਚਾ, ਯਾਨੀ ਪੰਜਾਬੀ ਦਾ ਸਟਰਕਚਰ ਕੀ ਹੈ, ਸੈਂਟੈਂਸ ਸਟਰਕਚਰ ਕੀ ਹੈ। ਕਿਸੇ ਵੀ ਜ਼ਬਾਨ ਦਾ ਲਿਸਾਨੀ ਢਾਂਚਾ ਸੋਤੀਆਤ, ਯਾਨੀ ਫੋਨੈਟਿਕਸ, ਮੋਰਫਾਲੋਜੀ ਤੇ ਸਿੰਟੈਕਸ ਉੱਤੇ ਮੁਸ਼ਤਮਿਲ ਹੁੰਦਾ ਹੈ। ਇਹੋ ਹੀ ਜਿਹੜਾ ਦੂਸਰਾ ਚੈਪਟਰ ਹੈ ਨਾ, ਇਹਦੇ ਤੋਂ ਤੁਸੀਂ ਲਿਸਾਨੀਆਤ ਦੀਆਂ ਸ਼ਾਖਾਂ ਅਲੱਗ ਵੀ ਕਰ ਸਕਦੇ ਹੋ ਔਰ ਤੁਸੀਂ ਸਿੰਪਲ ਗੂਗਲ ਵੀ ਕਰ ਸਕਦੇ ਹੋ, ਲਿੰਗੁਇਸਟਿਕਸ ਦੀਆਂ ਸ਼ਾਖਾਂ ਲਿਖ ਕੇ ਉਰਦੂ ਵਿਕੀਪੀਡੀਆ ਵਿੱਚ ਵੀ ਤੇ ਇੰਗਲਿਸ਼ ਵਿਕੀਪੀਡੀਆ ਵਿੱਚ ਵੀ ਤੁਹਾਨੂੰ ਇਹ ਮਾਰਫੋਲੋਜੀ, ਸੈਂਟੈਂਸ ਤੇ ਫੋਨੀਮਸ ਤੇ ਫੋਨੈਟਿਕਸ ਵਗੈਰਾ ਸਾਰੇ ਬਆਸਾਨੀ ਮਿਲ ਜਾਣਗੇ। ਲੇਕਿਨ ਬਹਰਹਾਲ ਹਰ ਵਾਰੀ ਆਊਟ ਆਫ ਦੀ ਸਿਲੇਬਸ ਕੁਐਸਚਨ ਨਹੀਂ ਆਏਗਾ, ਆਇੰਦਾ ਅਗਰ ਆਏਗਾ ਵੀ ਤੇ ਇਸੇ ਤਰ੍ਹਾਂ ਹੀ ਲਿਸਾਨੀਆਤ ਵਿੱਚੋਂ ਆਏਗਾ। ਹਾਂਜੀ, ਇਲਮੇ ਸਰਫ ਕੀ ਹੁੰਦਾ ਹੈ? ਮਾਰਫਾਲੋਜੀ ਕਿਹਨੂੰ ਕਹਿੰਦੇ ਨੇ? ਸੋਤੀਏ ਯਾਨੀ ਮੁਸੰਮਤੇ ਤੇ ਮਸੂਤੇ ਯਾਨੀ ਵਾਵਲਸ ਤੇ ਕੰਸੋਨੈਂਟ ਦੇ ਮਿਲਣ ਨਾਲ ਅਲਫਾਜ਼ ਬਣਦੇ ਨੇ। ਅਲਫਾਜ਼ ਦੋ ਤਰ੍ਹਾਂ ਦੇ ਨੇ, ਪਹਿਲੇ ਬਾਮਾਨੀ ਅਲਫਾਜ਼ ਜਿਹਨੂੰ ਅਸੀਂ ਕਲਮਾ ਕਹਿੰਦੇ ਹਾਂ, ਔਰ ਦੂਸਰੇ ਬੇਮਾਨੀ ਅਲਫਾਜ਼ ਜਿਹਨੂੰ ਅਸੀਂ ਮੁਹੱਮਲ ਕਹਿੰਦੇ ਹਾਂ।
ਦੋਵਾਂ ਵਿੱਚ ਫਰਕ ਹੈ ਕਿ ਕਲਮਾ ਜੁਮਲੇ ਤੋਂ ਵੱਖ ਕੁਝ ਨਾ ਕੁਝ ਮਾਇਨੀ ਜ਼ਰੂਰ ਦਿੰਦਾ ਹੈ, ਜਦਕਿ ਮੁਹੰਮਲ ਲਫ਼ਜ਼ਾਂ ਦਾ ਜੁਮਲੇ ਤੋਂ ਅਲੱਗ ਕੋਈ ਮਤਲਬ ਨਹੀਂ ਹੁੰਦਾ। ਜਿਵੇਂ ਰੋਟੀ ਛੋਟੀ ਵਿੱਚ ਰੋਟੀ ਕਲਮਾ ਹੈ ਕਿਉਂਕਿ ਬਾਮਾਇਨੀ ਲਫ਼ਜ਼ ਹੈ, ਲੇਕਿਨ ਛੋਟੀ ਨੂੰ ਅਗਰ ਰੋਟੀ ਤੋਂ ਅਲੱਗ ਕਰਕੇ ਪੜਾਂਗੇ ਤੇ ਇਹ ਮੁਹੰਮਲ ਹੋ ਜਾਏਗਾ, ਇਹਦਾ ਕੋਈ ਮਾਇਨਾ ਨਹੀਂ। ਕਲਮਾ ਕਿਸੇ ਜੁਮਲੇ ਦਾ ਛੋਟੇ ਤੋਂ ਛੋਟਾ ਜੁਜ਼ ਹੁੰਦਾ ਹੈ। ਇਲਮੇ ਸਰਫ ਵਿੱਚ ਬਾਮਾਇਨੀ ਲਫ਼ਜ਼ਾਂ ਉੱਤੇ ਬਹਿਸ ਕੀਤੀ ਜਾਂਦੀ ਹੈ, ਯਾਨੀ ਮਾਰਫਾਲੋਜੀ ਵਿੱਚ ਸਿਰਫ ਲਫ਼ਜ਼ਾਂ ਉੱਤੇ ਵਰਡਸ ਉੱਤੇ ਬਹਿਸ ਕੀਤੀ ਜਾਂਦੀ। ਅੱਗੋਂ ਫਿਰ ਕਲਮਾ ਦੀਆਂ ਤਿੰਨ ਕਿਸਮਾਂ ਨੇ, ਕਲਮੇ ਦੀਆਂ ਤਿੰਨ ਕਿਸਮਾਂ ਨੇ, ਇਸਮ ਫੇਲ ਤੇ ਹਰਫ। ਇਲਮੇ ਨਹਿਵ ਨਹਿਵ ਵਿੱਚ ਸਰਫ ਦੇ ਵਿੱਚ ਸਿਰਫ ਲਫ਼ਜ਼ ਸੀ, ਲੇਕਿਨ ਨਹਿਵ ਦੇ ਵਿੱਚ ਲਫ਼ਜ਼ਾਂ ਤੇ ਕਲਮੇ ਨਾਲ ਬਣੇ ਜੁਮਲੇ ਉੱਤੇ ਬਹਿਸ ਕੀਤੀ ਜਾਂਦੀ ਹੈ, ਯਾਨੀ ਇਹਦੇ ਵਿੱਚ ਜੁਮਲੇ ਦੀ ਸਾਖਤ ਯਾਨੀ ਸੈਂਟੈਂਸ ਸਟਰਕਚਰ ਡਿਸਕਸ ਕੀਤਾ ਜਾਂਦਾ ਹੈ। ਤੀਸਰਾ ਚੈਪਟਰ ਪੰਜਾਬੀ ਜ਼ਬਾਨ ਦੇ ਇਲਾਕਾਈ ਰੂਪ, ਲਿਸਾਨੀ ਜੁਗਰਾਫੀਆ। ਪਹਿਲਾ ਹਿੱਸਾ ਇਹਦਾ ਜ਼ਬਾਨ ਦੇ ਇਲਾਕਾਈ ਰੂਪ ਯਾਨੀ ਲਹਿਜਿਆਂ ਨੂੰ ਪਹਿਲੇ ਪਹਿਲ ਅਹਿਮੀਅਤ ਨਹੀਂ ਦਿੱਤੀ ਜਾਂਦੀ ਸੀ। ਉਤਲੇ ਤਬਕੇ ਦੀ ਜ਼ਬਾਨ ਤੇ ਅਦਬੀ ਜ਼ਬਾਨ ਨੂੰ ਹੀ ਖਾਲਿਸ, ਜਦਕਿ ਇਲਾਕਾਈ ਲਹਿਜਿਆਂ ਨੂੰ ਗੈਰ ਮਿਆਰੀ ਮੰਨਿਆ ਜਾਂਦਾ ਸੀ। 18ਵੀਂ ਸਦੀ ਵਿੱਚ ਇਲਾਕਾਈ ਲਹਿਜਿਆਂ ਦੀ ਅਹਿਮੀਅਤ ਦੇ ਪੇਸ਼ੇ ਨਜ਼ਰ ਪੰਜਾਬੀ ਦੇ ਮੁਖਤਲਿਫ ਲਹਿਜਿਆਂ ਦੀਆਂ ਡਿਕਸ਼ਨਰੀਆਂ ਸਾਹਮਣੇ ਆਈਆਂ ਤੇ ਤਕਾਬਲੀ ਲਿਸਾਨੀਆਤ ਦਾ ਆਗਾਜ਼ ਹੋਇਆ, ਜਿਹਨੂੰ ਮਾਹਰੀਨ ਲਿਸਾਨੀਆਤ ਨੇ ਲਿਸਾਨੀ ਜੁਗਰਾਫੀਏ ਦਾ ਨਾਂ ਦਿੱਤਾ, ਜਿਹਦੇ ਰਾਹੀਂ ਜ਼ਬਾਨ ਵਿੱਚ ਹੋਣ ਵਾਲੀਆਂ ਲਿਸਾਨੀ ਤਬਦੀਲੀਆਂ ਦਾ ਅੰਦਾਜ਼ਾ ਲਾਉਣ ਵਿੱਚ ਮਦਦ ਮਿਲੀ ਤੇ ਇਸ ਹਿੱਸੇ ਨੂੰ ਫਿਲੋਲੋਜੀ ਦਾ ਨਾਂ ਦਿੱਤਾ ਗਿਆ। ਅੱਜ ਕੱਲ੍ਹ ਇਲਾਕਾਈ ਲਹਿਜਿਆਂ ਦਾ ਮੁਤਾਲਿਆ ਤਿੰਨ ਤਰ੍ਹਾਂ ਕੀਤਾ ਜਾਂਦਾ ਹੈ। ਪਹਿਲਾ ਪੁਰਾਣਾ ਤਰੀਕਾ ਡਿਕਸ਼ਨਰੀ ਜਾਂ ਲੈਕਸੀਕਲ, ਦੂਸਰਾ ਇਲਾਕਾਈ ਲਹਿਜੇ ਦਾ ਮਿਆਰੀ ਜ਼ਬਾਨ ਨਾਲ ਤਕਾਬਲ, ਤੀਸਰਾ ਜ਼ਬਾਨ ਦੇ ਇਲਾਕਾਈ ਲਹਿਜਿਆਂ ਦਾ ਵੱਖੋ ਵੱਖ ਆਵਾਜ਼ਾਂ ਦੇ ਹਿਸਾਬ ਨਾਲ ਨਖੇੜਾ ਕਰਨਾ। ਨੈਕਸਟ ਜੀ, ਜ਼ਬਾਨ ਦੇ ਇਲਾਕਾਈ ਲਹਿਜੇ ਡਾਇਲੈਕਟਸ। ਇਲਮੇ ਲਿਸਾਨੀਆਤ ਦੇ ਮੁਤਾਬਿਕ ਜ਼ਬਾਨ ਬਣੀ ਬਣਾਈ ਤੇ ਮੁਕੰਮਲ ਹਾਲਤ ਵਿੱਚ ਇਨਸਾਨ ਨੂੰ ਨਹੀਂ ਮਿਲੀ, ਬਲਕਿ ਇਹ ਮੁਸਲਸਲ ਕੋਸ਼ਿਸ਼, ਮਿਹਨਤ ਤੇ ਇਸਤੇਮਾਲ ਦਾ ਨਤੀਜਾ ਹੈ। ਜ਼ਬਾਨ ਵਿੱਚ ਤਬਦੀਲੀ ਤੇ ਰੱਦੋ ਬਦਲ ਦੇ ਹਵਾਲੇ ਨਾਲ ਕਿਹਾ ਜਾਂਦਾ ਹੈ, ਬੜੀ ਮਸ਼ਹੂਰ ਗੱਲ ਹੈ, 12 ਕੋਹ ਤੇ ਬੋਲੀ ਯਾਨੀ ਲਹਿਜਾ ਬਦਲ ਜਾਂਦਾ ਹੈ। ਯਾਨੀ ਕਿਸੇ ਵੀ ਜ਼ਬਾਨ ਦਾ ਘੇਰਾ ਜਿੰਨਾ ਵਸੀਹ ਹੋਵੇਗਾ, ਉਹਦੇ ਓਨੇ ਇਲਾਕਾਈ ਲਹਿਜੇ ਹੋਣਗੇ। ਇਹ ਲਹਿਜੇ ਜ਼ਬਾਨ ਤੋਂ ਵੱਖਰੇ ਨਹੀਂ ਹੁੰਦੇ, ਸਗੋਂ ਆਪਸੀ ਰਾਬਤੇ ਤੇ ਇਬਲਾਗ ਨਾ ਹੋਣ ਦੀ ਵਜ੍ਹਾ ਤੋਂ ਬਣਦੇ ਨੇ, ਤੇ ਇੱਕ ਵੇਲਾ ਆਉਂਦਾ ਹੈ ਉਹਨਾਂ ਵਿੱਚੋਂ ਕੋਈ ਲਹਿਜਾ ਤਰੱਕੀ ਕਰਦਾ ਕਰਦਾ ਮਿਆਰੀ, ਟੈਕਸਾਲੀ ਜਾਂ ਸਟੈਂਡਰਡ ਡਾਇਲੈਕਟ ਬਣ ਜਾਂਦਾ। ਮਿਸਾਲ ਦੇ ਤੌਰ 'ਤੇ ਅੰਗਰੇਜ਼ੀ, ਜਿਹੜੀ ਅੱਜ ਕੱਲ੍ਹ ਇੰਟਰਨੈਸ਼ਨਲ ਜ਼ਬਾਨ ਹੈ, ਕਦੀ ਸਿਰਫ ਇਲਾਕਾਈ ਲਹਿਜਾ ਸੀ। ਚਾਸਰ ਨੇ ਜਦੋਂ ਅੰਗਰੇਜ਼ੀ ਵਿੱਚ ਲਿਖਣਾ ਸ਼ੁਰੂ ਕੀਤਾ ਤੇ ਲੋਕਾਂ ਨੂੰ ਬੜਾ ਅਜੀਬ ਲੱਗਿਆ, ਕਿਉਂਕਿ ਉਦੋਂ ਸਾਰੇ ਪੜ੍ਹੇ ਲਿਖੇ ਲੋਕ ਆਪਣੀਆਂ ਅਦਬੀ ਲਿਖਤਾਂ ਲਾਤੀਨੀ ਤੇ ਫਰਾਂਸੀਸੀ ਵਰਗੀਆਂ ਮਿਆਰੀ ਜ਼ਬਾਨਾਂ ਵਿੱਚ ਤਖਲੀਕ ਕਰਦੇ ਸੀ। ਚਾਸਰ ਨੇ ਜਦੋਂ ਅੰਗਰੇਜ਼ੀ ਵਿੱਚ ਲਿਖਿਆ ਉਹਦਾ ਵੀ ਮਜ਼ਾਕ ਉਡਾਇਆ ਗਿਆ, ਲੇਕਿਨ ਤੁਸੀਂ ਵੇਖ ਲਓ ਅੱਜ ਉਹੀ ਅੰਗਰੇਜ਼ੀ ਇੰਟਰਨੈਸ਼ਨਲ ਲੈਵਲ ਦੀ ਜ਼ਬਾਨ ਹੈ ਤੇ ਲੈਟਿਨ ਫ੍ਰੈਂਚ ਕਿਤੇ ਪਿੱਛੇ ਰਹਿ ਗਈ। ਪੰਜਾਬੀ ਦੀਆਂ ਹੱਦਾਂ ਤੇ ਘੇਰਾ। ਪੰਜਾਬ ਤੋਂ ਮੁਰਾਦ ਪੰਜ ਪਾਣੀ ਹੈ। ਪੰਜਾਬ ਦਾ ਇਹ ਨਾਂ ਪੰਜ ਦਰਿਆਵਾਂ ਦੀ ਮੁਨਾਸਬਤ ਨਾਲ ਰੱਖਿਆ ਗਿਆ। ਇਹ ਇਲਾਕਿਆਂ ਦਰਿਆਏ ਸਤਲੁਜ, ਬਿਆਸ, ਰਾਵੀ, ਚਨਾਬ, ਜੇਹਲਮ ਤੇ ਸਿੰਧ ਦਾ ਵਿਚਕਾਰਲਾ ਇਲਾਕਾ ਹੈ। ਇਹਦੀਆਂ ਹੱਦਾਂ ਮੁਖਤਲਿਫ ਜ਼ਮਾਨਿਆਂ ਵਿੱਚ ਮੁਖਤਲਿਫ ਰਹੀਆਂ। ਵੰਡ ਤੋਂ ਪਹਿਲੇ ਤੱਕ ਸਾਰਾ ਪੰਜਾਬ ਇੰਤਜ਼ਾਮੀ ਲਿਹਾਜ਼ ਨਾਲ ਪੰਜ ਕਿਸਮਤਾਂ ਵਿੱਚ ਵੰਡਿਆ ਹੋਇਆ ਸੀ। ਕਿਸਮਤ ਮੇਨ ਡਿਵੀਜ਼ਨ, ਅੱਜ ਕੱਲ੍ਹ ਜਿਵੇਂ ਅਸੀਂ ਡਿਵੀਜ਼ਨ ਕਹਿੰਦੇ ਹਾਂ ਉਦੋਂ ਇਹ ਕਿਸਮਤਾਂ ਕਿਹਾ ਜਾਂਦਾ ਸੀ। ਪਹਿਲੀ ਅੰਬਾਲਾ ਡਿਵੀਜ਼ਨ, ਜਲੰਧਰ ਡਿਵੀਜ਼ਨ, ਲਾਹੌਰ ਡਿਵੀਜ਼ਨ, ਮੁਲਤਾਨ ਡਿਵੀਜ਼ਨ, ਰਾਵਲਪਿੰਡੀ ਡਿਵੀਜ਼ਨ। ਅੰਬਾਲਾ ਤੇ ਜਲੰਧਰ ਪੂਰੀ ਦੀ ਪੂਰੀ ਔਰ ਲਾਹੌਰ ਦੇ ਕੁਝ ਇਲਾਕੇ ਇੰਡੀਅਨ ਪੰਜਾਬ ਵਿੱਚ ਚਲੇ ਗਏ। ਲਾਹੌਰ ਦੇ ਕੁਝ ਇਲਾਕੇ ਮੁਲਤਾਨ ਤੇ ਰਾਵਲਪਿੰਡੀ ਡਿਵੀਜ਼ਨ ਸਾਰੀ ਦੀਆਂ ਸਾਰੀਆਂ
पाकिस्तानी पंजाब विच शामिल हो गईयां। पाकिस्तान बनन तो बाद दो किस्मतां अंबाला ते जलंधर मुकम्मल ते लाहौर किस्मत विचों गुरदासपुर ते लाहौर दी तहसील चूनियां दा अद्धा हिस्सा भारत विच शामिल हो गया ते ओ मशरकी या भारतीय पंजाब कहलाया। लेकिन उत्थे भी की जुल्म होया कि पंजाब नूं तोड़ दिता गया। 1948 विच पंजाब दियां पहाड़ी रियासतां दा अलग सूबा हिमाचल प्रदेश बना दिता गया और उहदा कैपिटल शिमला बने। 1966 विच भारतीय पंजाब की वंड तीन सूबियां यानी पंजाब हिमाचल ते हरियाणा विच हो गई। दोवां दा दारुल खिलाफा नवां वसाया शहर चंडीगढ़ नूं बनाया गया। इस तरह पाकिस्तानी इलाके भी डिवाइड होए। म्यारी टकसाली या मरकजी पंजाबी 12 कोह ते बोली बदल जाती है ते तब्दीली की वजह मुख्तलिफ इलाकई लहजे ने। इलाकई लहजों विचों ज्यादा बोलिया जाने वाला लहजा जबान का म्यारी लहजा कहलाता है। पंजाबी जबान के माझे लहजे में म्यारी मरकजी टकसाली या स्टैंडर्ड का दर्जा हासिल है। जिस तरह मैं थोड़े सामने बोल रहा हूँ, बोले ते लिखे जाण दे लिहाज नाल इहदा घेरा बहुत वसीह है। माझे विच बारी दोआब, बस दोआब, गुरदासपुर, अमृतसर, फिरोजपुर, लाहौर, रावी ते सतलुज दे आर पार दे इलाके, गुजरांवाला, सियालकोट ते गुजरात दे इलाके शामिल ने। असल विच है जिहड़ा सांझा पंजाब सी उहदा सेंटर मरकज ओह सारा स्टैंडर्ड डायलैक्ट है। इहदे विच लहिंदे दा वी कुझ रंग शामिल है। बुल्ले शाह ते वारस शाह दी शायरी विच ए स्टैंडर्ड डायलैक्ट जिन्हों माझी कहने वेख्या जा सकता है। और अजकल तकरीबन 95% लिटरेचर एच ही तखलीक हो रहा है। पंजाबी दे इलाकाई लहजे, मशरकी लहजे जिहड़े इंडियन पंजाब विच बोले जाते हैं, टोटल 5, डिटेल मैं इतने नहीं दिती। इसी तरह मगरबी लहजे जिहड़े पाकिस्तानी पंजाब विच बोले जाते हैं, जिन्हों विचों मेन वड्डे 7 ने। इसी तरह जिहड़े पंजाब तो बाहरले इलाकियां विच पंजाबी बोली जाती है उन्होंने भी मुख्तलिफ नाँ दे दिते गए। मसलन केपीके विच जिहड़ी बोली जाती है हिंदको, डोगरी या पहाड़ी है जिहड़ी जम्मू कश्मीर और कश्मीर के इलाके विच, गोजरी भी इसी तरह सरायकी मुल्तान के इलाके विच, या फिर सिंध के कुछ इलाकों विच खेतरानी, जटकाली या जफीरी और इसी तरह लूरिस्तानी वगैरह। पंजाबी जबान का अदबी रूप चौथा चैप्टर। पंजाबी जबान की अदबी रवायत का मुढ़ 12वीं सदी तो 10वीं तो 12वीं सदी के विचकार दे दौर विच बजा। डॉक्टर शिबाज मलिक के मुताबिक इसे दौर विच अपभ्रंश तो ब्रज भाषा ते ब्रज भाषा तो पंजाबी जबान बनी। इस जबाना के नाम ने अपभ्रंश ते ब्रज भाषा। नाथ जोगियां की शायरी ब्रज भाषा विच सी जिन्हों बाद विच भगती लहर के शायरों ने अपनाई रखिया, पर हाजी बाबा रतन ते बाबा फरीद ने पंजाबी नूं ब्रज भाषा तो अलग करके नवा अदबी रूप दिता ते पंजाबी जबान दे मुआंदरे नूं निखारिया। पंजाबी अदब की मुसलमानी रवायत ए उन्हां दी हैडिंग्स ने। हाजी बाबा रतन की शायरी तो पंजाबी अदब विच मुसलमानी रवायत का मुढ़ बजता है जिन्हों बाबा फरीद ने अपने श्लोकां राही मजबूत किया। फिर पीर शम्मस, अमीर खुसरो, इब्राहिम फरीद सानी ते किसे हद तक बाबा गुरु नानक ने इस रवायत नूं मुस्तहकम किया। पहले मुगल दौर विच इस्लामी ते सूफियाना अदब दे नाल नाल किस्सा अदब दा रिवाज होया, जिहदे विच दमोदर दास, दमोदर ते पीलू दे नां अहम ने। उस तो बाद अबदी कोदन, मौलवी अब्दुल्ला लाहौरी, हाजी मुहम्मद नोशा गंज बख्श, अब्दुल करीम जंगपी ते पीर मुहम्मद कासबी ने दीनी ते फिकई अदब लिखिया, जबकि क्लासिकी सुफियाना शायरी विच शाह हुसैन लाहौरी ते सुल्तान बाहू के नाम सामने आते ने। मजकूरा बाला सारे लिखारियां दियां लिखतां तो पंजाबी जबान का सुचेत, मियारी ते सवारिया होया अदबी रूप सामने आता है। दूजे मुगल दौर विच वारस शाह ते हाफिज बरखुरदार के नाम अहम ने। अंग्रेज अहद विच पंजाबी दे कई नामवर शायरां ने पंजाबी जबान दे वधा फुला लई काम कीता, जिन्हां विच मियां मुहम्मद बख्श, मौलवी गुलाम रसूल आलमपुरी, मुहम्मद बूटा गुजराती ते फजल शाह दे नाम काबिले जिक्र ने।
ਅਦਬ ਦੀ ਸਿੱਖੀ ਰਵਾਇਤ, ਪੰਜਾਬੀ ਅਦਬ ਦੀ ਸਿੱਖੀ ਰਵਾਇਤ ਮੁਸਲਮਾਨੀ ਰਵਾਇਤ ਤੋਂ ਵੱਖਰੀ ਹੈ। ਸਿੱਖਾਂ ਦੀ ਮਜ਼ਹਬੀ ਕਿਤਾਬ ਗ੍ਰੰਥ ਸਾਹਿਬ ਦੀ ਅਜੀਬ ਤਰ੍ਹਾਂ ਦੀ ਮਿਲੀ ਜੁਲੀ ਜ਼ਬਾਨ ਹੈ, ਜਿਹਦੇ ਉੱਤੇ ਅਪਭ੍ਰੰਸ਼, ਸੰਸਕ੍ਰਿਤ, ਬਿਰਜ ਭਾਸ਼ਾ, ਗਾਥਾ, ਰੇਖਤਾ, ਹਿੰਦੀ ਤੇ ਮਰਾਠੀ ਰੰਗ ਗਾਲੇ ਦੇ। ਯਾਨੀ ਅਸੀਂ ਗ੍ਰੰਥ ਦੀ ਜ਼ਬਾਨ ਨੂੰ ਖਾਲਿਸ ਪੰਜਾਬੀ ਨਹੀਂ ਕਹਿ ਸਕਦੇ। ਇਸੇ ਲਈ ਬਾਅਦ ਵਾਲੇ ਸਿੱਖ ਗੁਰੂ ਸਾਹਿਬਾਨ ਦੀ ਸ਼ਾਇਰੀ, ਭਾਈ ਗੁਰੂ ਦਾਸ ਦੀਆਂ ਵਾਰਾਂ, ਜਨਮ ਸਾਖੀਆਂ, ਗੋਸ਼ਟਾਂ, ਪਰਚੀਆਂ, ਟੀਕੇ, ਰਹੱਸਨਾਮੇ ਤੇ ਤਨਖਾਹਨਾਮੇ, ਇਹ ਸਾਰੀਆਂ ਸਿੱਖਾਂ ਦੀਆਂ ਕਿਤਾਬਾਂ ਜਾਂ ਤਖਲੀਕਾਂ ਨੇ। ਦੀ ਜ਼ਬਾਨ ਗ੍ਰੰਥ ਸਾਹਿਬ ਵਾਲੀ ਜ਼ਬਾਨ ਹੈ, ਇਸੇ ਵਾਸਤੇ ਸਾਡੇ ਵਿੱਚ ਇਹ ਪਾਪੂਲਰ ਨਹੀਂ ਹੈ। ਪੰਜਾਬ ਉੱਤੇ ਅੰਗਰੇਜ਼ਾਂ ਦੇ ਕਬਜ਼ੇ ਤੋਂ 1947 ਤੱਕ ਸਿੱਖਾਂ ਨੇ ਆਪਣੇ ਮਜ਼ਹਬੀ ਤੇ ਮੁਆਸਰ ਅਦਬ ਮਸਲਨ ਤਨਕੀਦ, ਤਹਿਕੀਕ, ਤਖਲੀਕ ਲਈ ਹਿੰਦੀ ਤੇ ਸੰਸਕ੍ਰਿਤ ਜ਼ਬਾਨ ਅਪਣਾਉਣੀ ਸ਼ੁਰੂ ਕਰ ਦਿੱਤੀ। ਵੰਡ ਮਗਰੋਂ ਉਹਨਾਂ ਆਪਣਾ ਰਸਮੁਲ ਖੱਤ ਵੀ ਗੁਰਮੁਖੀ ਕਰ ਲਿਆ। ਮੁਖਤਸਰ ਹੈ ਕਿ ਇੰਡੀਅਨ ਪੰਜਾਬ ਦੀ ਮੌਜੂਦਾ ਸਿੱਖੀ ਪੰਜਾਬੀ ਜ਼ਬਾਨ ਗੁਰੂ ਸਾਹਿਬਾਨ ਦੀ ਜ਼ਬਾਨ ਨਾਲ ਰਲਦੀ ਹੈ ਤੇ ਨਾ ਹੀ ਉਹ ਖਾਲਿਸ ਪੰਜਾਬੀ ਏ, ਕਿਉਂਕਿ ਹਿੰਦੀ ਤੇ ਸੰਸਕ੍ਰਿਤ ਦੀ ਭਰਮਾਰ ਉਹਨਾਂ ਦੀਆਂ ਲਿਖਤਾਂ ਵਿੱਚ ਸਾਫ਼ ਨਜ਼ਰ ਆਉਂਦੀ ਹੈ। ਲੇਕਿਨ ਖਾਸ ਗੱਲ ਇਹ ਅਸਰ ਸਿਰਫ ਲਿਖਤੀ ਜ਼ਬਾਨ ਦੀ ਹੱਦ ਤੱਕ ਕੇ ਬੋਲਚਾਲ ਤੇ ਫਿਲਮੀ ਗੀਤਾਂ ਦੀ ਜ਼ਬਾਨ ਅਜੇ ਵੀ ਇਸ ਅਸਰ ਤੋਂ ਕਾਫ਼ੀ ਹੱਦ ਤੱਕ ਪਾ ਕੇ। ਤੁਸੀਂ ਇੰਡੀਅਨ ਸਿੱਖਾਂ ਦੀਆਂ ਮੂਵੀਜ਼ ਵੇਖਦੇ ਹੋ, ਅੱਜ ਕੱਲ੍ਹ ਵੀ ਬਿਲਕੁਲ ਉਹਨਾਂ ਵਿੱਚ ਇਸ ਤਰ੍ਹਾਂ ਦੇ ਲਫ਼ਜ਼ ਨਹੀਂ ਹੈ। ਪੰਜਾਬੀ ਜ਼ਬਾਨ ਦਾ ਮੌਜੂਦਾ ਰੂਪ, ਪੰਜਾਬੀ ਜ਼ਬਾਨ ਹਜ਼ਾਰਾਂ ਸਾਲ ਤੇ ਇਹਦੀ ਅਦਬੀ ਰਵਾਇਤ ਸੈਂਕੜੇ ਸਾਲ ਪੁਰਾਣੀ ਹੈ। ਘੱਟ ਵੱਧ 1,000 ਸਾਲ ਪਹਿਲੇ ਨਾਥ ਜੋਗੀਆਂ ਦੀ ਸ਼ਾਇਰੀ ਤੋਂ ਅਜੋਕੇ ਅਹਿਦ ਦਾ ਪੰਜਾਬੀ ਦਾ ਇੱਕ ਸੁਚੇਤ ਅਦਬੀ ਰੂਪ, ਸਟੈਂਡਰਡ ਅਰਬੀ ਰੂਪ, ਮਿਆਰੀ ਅਦਬੀ ਰੂਪ ਮੌਜੂਦ ਹੈ। ਨਾਥ ਜੋਗੀਆਂ ਦੀ ਸ਼ਾਇਰੀ ਤੋਂ ਲੈ ਕੇ ਹਾਜੀ ਬਾਬਾ ਰਤਨ, ਬਾਬਾ ਫਰੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲੇ ਸ਼ਾਹ, ਵਾਰਿਸ ਸ਼ਾਹ, ਮੀਆਂ ਮੁਹੰਮਦ ਬਖਸ਼, ਬੂਟਾ ਗੁਜਰਾਤੀ, ਫਜ਼ਲ ਸ਼ਾਹ ਨਵਾਂਕੋਟੀ, ਅਹਿਮਦ ਅਲੀ ਸਾਈਆਂ, ਮੌਲਵੀ ਗੁਲਾਮ ਰਸੂਲ ਆਲਮਪੁਰੀ, ਮੌਲਵੀ ਹਦਾਇਤੁੱਲਾ ਤੇ ਮੌਜੂਦਾ ਦੌਰ ਦੇ ਪੰਜਾਬੀ ਸ਼ਾਇਰਾਂ ਅਦੀਬਾਂ ਦੀਆਂ ਲਿਖਤਾਂ ਤੋਂ ਪੰਜਾਬੀ ਜ਼ਬਾਨ ਦਾ ਅਦਬੀ ਰੂਪ ਨਿਖਰ ਕੇ ਸਾਹਮਣੇ ਆ ਜਾਂਦਾ ਹੈ। ਇਹਨਾਂ ਸਾਰਿਆਂ ਸ਼ਾਇਰਾਂ ਅਦੀਬਾਂ ਦੇ ਲਹਿਜਿਆਂ ਉੱਤੇ ਭਾਵੇਂ ਥੋੜੇ ਬਹੁਤ ਮੁਕਾਮੀ ਅਸਰਾਤ ਵੀ ਨੇ, ਪਰ ਫਿਰ ਵੀ ਸੁਚੇਤ ਲਹਿਜਾ ਵਾਜ਼ੇ ਆਏ। ਬਕੌਲ ਅਹਿਮਦ ਨਦੀਮ ਕਾਸਮੀ, ਪੰਜਾਬੀ ਦਾ ਮਿਆਰੀ ਸਟੈਂਡਰਡ ਰੂਪ ਉਹੀ ਏ ਜਿਹੜਾ ਵਾਰਸ ਸ਼ਾਹ ਨੇ ਅਪਣਾਇਆ ਏ। ਵਾਰਸ ਸ਼ਾਹ ਨੇ ਬੜੀ ਮਿਆਰੀ ਜ਼ਬਾਨ ਵਰਤੀ ਏ ਜਿਹਦੇ ਵਿੱਚ ਪੰਜਾਬੀ ਇਲਾਕਾਈ ਲਹਿਜਿਆਂ ਦੇ ਲਫ਼ਜ਼ ਵੀ ਨੇ। ਇਸ ਤੋਂ ਇਲਾਵਾ ਅਜੇ ਕੋਈ ਦੂਸਰਾ ਲਹਿਜਾ ਟੈਕਸਾਲੀ ਜਾਂ ਸਟੈਂਡਰਡ ਨਹੀਂ ਕਹਿਲਾ ਸਕਦਾ। ਮੁਖਤਸਰ ਹੈ ਕਿ ਪੰਜਾਬੀ ਜ਼ਬਾਨ ਦੀ ਹਜ਼ਾਰਾਂ ਸਾਲਾਂ ਤੇ ਪੰਜਾਬੀ ਅਦਬ ਦੀ 1,000 ਸਾਲ ਦੀ ਰਵਾਇਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਵਧਾਅ ਵਿੱਚ ਆਪਣਾ ਹਿੱਸਾ ਪਾਈਏ, ਨਾ ਕਿ ਇਸ ਕਦੀਮ ਤੇ ਅਮੀਰ ਜ਼ਬਾਨ ਨੂੰ ਟੋਟੇ ਟੋਟੇ ਕਰਕੇ ਲਹਿਜਿਆਂ ਵਿੱਚ ਵੰਡ ਕੇ ਹੱਥੀਂ ਘਰੋਂ ਕੱਢਦੇ ਜਾਈਏ। ਮੁੱਕਦੀ ਗੱਲ ਇਹ ਕਿ ਡਾਕਟਰ ਸ਼ਬਾਜ਼ ਮਲਿਕ ਦੀ ਕਿਤਾਬ ਪੰਜਾਬੀ ਲਸਾਨੀਆਤ ਪੰਜਾਬੀ ਸ਼ਾਹਮੁਖੀ ਵਿੱਚ ਇਸ ਮੌਜੂ ਤੇ ਸਭ ਨਾਲੋਂ ਪਹਿਲੀ ਕਿਤਾਬ ਹੈ ਜਿਹਦੇ 4 ਅਬਵਾਬ ਨੇ। ਪਹਿਲੇ ਬਾਬ ਵਿੱਚ ਲਸਾਨੀਆਤ ਦੀ ਤਾਰੀਫ, ਜਾਣ ਪਛਾਣ, ਜ਼ਬਾਨ ਤੇ ਸਮਾਜ ਦਾ ਤਾਲੁਕ, ਲਸਾਨੀ ਤਬਦੀਲੀਆਂ ਤੇ ਮੁਖਤਲਿਫ ਅਦਵਾਰ ਦੇ ਮਾਹਰੀਨ ਲਸਾਨੀਆਤ ਦਾ ਤਜ਼ਕਰਾ ਹੈ ਜਿਹਨਾਂ ਲਸਾਨੀਆਤ ਦੇ ਮੈਦਾਨ ਵਿੱਚ ਇਨਕਲਾਬ ਬਰਪਾ ਕਰਕੇ ਲਸਾਨੀਆਤ ਨੂੰ ਸਾਇੰਸੀ ਇਲਮ ਦੇ ਤੌਰ ਤੇ ਮੁਤਾਰਫ ਕਰਵਾਇਆ। ਦੂਜੇ ਬਾਬ ਵਿੱਚ ਪੰਜਾਬੀ ਜ਼ਬਾਨ ਦਾ ਕੁੰਬਾ ਦੱਸ ਕੇ ਪੰਜਾਬੀ ਨੂੰ ਬਹਿਰਾਰਿਆਈ ਜ਼ਬਾਨ ਸਾਬਿਤ ਕੀਤਾ ਹੈ, ਨਾਲੇ ਪੰਜਾਬੀ ਸੋਤੀਏ, ਮੁਸਮਤੇ ਤੇ ਮੁਸਬਤਿਆਂ ਬਾਰੇ ਦੱਸਣ ਮਗਰੋਂ ਪੰਜਾਬੀ ਜ਼ਬਾਨ ਤੇ ਲਸਾਨੀ ਢਾਂਚੇ ਉੱਤੇ ਬਹਿਸ ਕੀਤੀ ਤੇ ਪੰਜਾਬੀ ਸਿਰਫ ਸਰਫੋ ਨਹਿਵ ਨੂੰ ਮਿਸਾਲਾਂ ਰਾਹੀਂ ਸਮਝਾਉਣ ਦਾ ਚਾਰਾ ਕੀਤਾ ਗਿਆ। ਤੀਸਰੇ ਬਾਬ ਵਿੱਚ ਪੰਜਾਬੀ ਜ਼ਬਾਨ ਦਾ ਲਸਾਨੀ ਢਾਂਚਾ, ਪੰਜਾਬ ਦਾ ਜੁਗਰਾਫੀਆ, ਮਰਕਜ਼ੀ, ਮਸ਼ਰਕੀ ਤੇ ਮਗਰਬੀ ਲਹਿਜਿਆਂ ਤੋਂ ਇਲਾਵਾ ਪੰਜਾਬ ਤੋਂ ਬਾਹਰ ਬੋਲੀ ਜਾਣ ਵਾਲੀ ਪੰਜਾਬੀ ਜ਼ਬਾਨ ਦਾ ਵੇਰਵਾ ਕੀਤਾ ਗਿਆ ਹੈ। ਆਖਰੀ ਬਾਬ ਵਿੱਚ ਪੰਜਾਬੀ ਜ਼ਬਾਨ ਦੇ ਸੁਚੇਤ ਅਦਬੀ ਰੂਪ ਬਾਰੇ ਗੱਲ ਕਰਦੇ ਹਾਂ। ਮੁਖਤਲਿਫ ਅਦਵਾਰ ਵਿੱਚ ਪੰਜਾਬੀ ਜ਼ਬਾਨ ਦੇ ਰੂਪ, ਪੰਜਾਬੀ ਅਦਬ ਦੀ ਮੁਸਲਮਾਨੀ ਰਵਾਇਤ, ਸਿੱਖੀ ਅਦਬ ਦੀ ਰਵਾਇਤ ਤੇ ਅਜੋਕੇ ਪੰਜਾਬੀ ਅਦਬੀ ਰੂਪ ਬਾਰੇ ਖਿਲਾਰਮੀ ਗੱਲਬਾਤ ਕੀਤੀ ਗਈ ਹੈ, ਜਿਹਨੂੰ ਮਿਸਾਲਾਂ ਰਾਹੀਂ ਸਮਝਾਇਆ ਵੀ ਗਿਆ ਹੈ। ਡਾਕਟਰ ਸ਼ਬਾਜ਼ ਮਲਿਕ ਹੋਰਾਂ ਪੰਜਾਬੀ ਲਸਾਨੀਆਤ ਤੇ ਉਹਦੀਆਂ ਮੁਖਤਲਿਫ ਸ਼ਾਖਾਂ ਨੂੰ ਬੜੇ ਸੌਖੇ ਤੇ ਆਸਾਨ ਅੰਦਾਜ਼ ਨਾਲ ਸਮਝਾਉਣ ਦਾ ਚਾਰਾ ਕੀਤਾ ਗਿਆ ਹੈ।
ਕਿਤਾਬ ਵਿੱਚ ਜਗ੍ਹਾ ਜਗ੍ਹਾ ਮੁਤਬਰ ਤੇ ਮੁਸਤਨਦ ਮਾਹਿਰੀਨ ਲਿਸਾਨੀਆਤ ਦੇ ਹਵਾਲੇ ਦਿੱਤੇ ਗਏ ਨੇ। ਕਿਤਾਬ ਦੀ ਜ਼ਬਾਨ ਸਾਦਾ ਤੇ ਰੋਜ਼ਮਰਰਾ ਦੀ ਪੰਜਾਬੀ ਏ, ਜਿਹਦੇ ਭਾਰੋਂ ਪੜ੍ਹਨ ਵਾਲਿਆਂ ਨੂੰ ਕਿਸੇ ਵੀ ਔਕੜ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਿਲਾਸ਼ੁਬਾ ਡਾਕਟਰ ਸ਼ਿਬਾਜ਼ ਮਲਕ ਦੀ ਇਸ ਕਾਵਿਸ਼ ਭਾਰੋਂ ਪੰਜਾਬੀ ਲਿਸਾਨੀਆਤ ਨੂੰ ਸਮਝਣਾ ਤੇ ਸਿੱਖਣਾ ਸੌਖਾ ਹੋ ਗਿਆ ਏ। ਜੀ ਸਟੂਡੈਂਟਸ, ਹੈ ਛੋਟੀ ਜਿਹੀ ਮੇਰੀ ਕੋਸ਼ਿਸ਼ ਸੀ ਕਿ ਪੈਟਰਨ ਦੇ ਮੁਤਾਬਿਕ ਜਿਸ ਤਰ੍ਹਾਂ ਐਗਜ਼ਾਮੀਨੇਸ਼ਨ ਵਿੱਚ ਕੁਐਸਚਨ ਪੁੱਛੇ ਜਾ ਰਹੇ ਨੇ, ਉਸ ਤਰ੍ਹਾਂ ਪੰਜਾਬੀ ਲਿਸਾਨੀਆਤ ਉੱਤੇ ਵੀ ਕੁਐਸਚਨ ਸਵਾਲ ਤਿਆਰ ਕਰ ਦਿੱਤਾ ਜਾਏ। ਉਮੀਦ ਹੈ ਤੁਹਾਨੂੰ ਪਸੰਦ ਆਏਗੀ, ਔਰ ਅਗਵਾਈ ਦੇ ਆਇੰਦਾ ਨੈਕਸਟ ਐਡੀਸ਼ਨ ਵਿੱਚ ਇਹ ਵਾਲਾ ਆਰਟੀਕਲ ਵੀ ਸ਼ਾਮਿਲ ਕਰ ਦਿੱਤਾ ਜਾਏਗਾ। ਸ਼ੁਕਰੀਆ, ਅੱਲਾ ਹਾਫਿਜ਼।